ਹੋਇਆ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਸਨ, ਸ਼ਬਦ ਕੀਰਤਨ ਸਰਵਨ ਕਰਾ ਰਹੇ ਸਨ ਭਾਈ ਸਾਹਿਬ ਭਾਈ ਤਰਲੋਕ ਸਿੰਘ ਜੀ ਅਤੇ ਸਾਥੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ। ਉਪਰੰਤ ਆਓ ਸਹਿਜ ਪਾਠ ਨਾਲ ਜੁੜਨਾ ਕਰੀਏ। ਪੋਥੀ ਪ੍ਰਕਾਸ਼ ਕਰਕੇ ਪਾਵਨ ਅੰਗ 473 ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਆਸਾਖੀ ਵਾਰ ਚੱਲ ਰਹੀ ਹੈ, ਜਿਸ ਦੀ ਅੱਜ ਗੁਰੂ ਕਿਰਪਾ ਸਦਕਾ ਸੰਪੂਰਨਤਾ ਹੋਵੇਗੀ। ਸੋ ਬੇਨਤੀ ਹੈ ਇਸੇ ਤਰ੍ਹਾਂ ਜੁੜ ਬੈਠ ਕੇ ਬੜੇ ਪਿਆਰ ਸਤਿਕਾਰ ਸਹਿਤ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਪੁੱਜ ਚੁੱਕੇ ਹਨ। ਬੜੇ ਸੁਚੱਜੇ ਢੰਗ ਦੇ ਨਾਲ ਵਿਚਾਰਾਂ ਬੜੇ ਪਿਆਰ ਦੇ ਨਾਲ ਸਰਵਣ ਕਰਵਾ ਰਹੇ ਹਨ। ਆਓ, ਸ਼ਬਦ ਹੈ ਸਲੋਕ ਮਹਿਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਧੀਐ ਫਿੱਕੇ ਫਿੱਕੀ ਸੋਏ। ਇਹ ਪਾਵਨ ਸ਼ਬਦ ਆਰੰਭ ਹੋ ਰਿਹਾ ਹੈ। ਆਓ, ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਪੁੱਜ ਚੁੱਕੇ ਹਨ, ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲਹ ਤਬ ਬਿਸਮ ਹੋਏ ਜਾਏ, ਹਮ ਜੈਸੇ ਅਪਰਾਧੀ ਅਵਰ ਕੋਈ ਰੱਖ ਹੈ, ਜੈਸੇ ਹਮ ਸਤਿਗੁਰ ਰਾਖ ਲੀਏ ਛਡਾਏ। ਤੂੰ ਗੁਰ ਪਿਤਾ ਤੂੰ ਹੈ ਗੁਰਮਾਤਾ, ਤੂੰ ਗੁਰਬੰਧਪ ਮੇਰਾ ਸਖਾ ਸਖਾਏ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਸਾਬਿਤ ਤੁਮ ਹਰ ਜਾਣ ਹੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਹਰ ਸੱਜਣ ਸਵਾਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੈ ਕੌਰਾ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹਿਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਧੀਐ ਫਿੱਕੇ ਫਿੱਕੀ ਸੋਏ। ਫਿੱਕਾ ਦਰਗੈ ਸੱਟੀਐ ਮੂੰਹ ਤੁੱਕਾ ਫਿੱਕੇ ਪਾਏ, ਫਿੱਕਾ ਮੂੰਹ ਰੱਖ ਆਖੀਐ ਪਾਣਾ ਲਹਿ ਸਜਾਏ। ਹਾਜ਼ਰਾ ਹਜ਼ੂਰ ਜ਼ਹਿਰਾ ਜ਼ਹੂਰ ਸਰਬ ਕਲਾ ਭਰਪੂਰ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਆਪ ਇਸ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹੋ ਜੀ। ਅੱਜ ਜਿਹੜੇ ਵਿਸ਼ੇ ਦੀ ਵਿਚਾਰ ਆਰੰਭ ਹੋਣੀ ਹੈ ਉਹ ਪਿਛਲੇ ਆਏ ਸਾਰੇ ਵਿਸ਼ਿਆਂ ਦਾ ਸਾਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸਲੋਕ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਦੀਆਂ ਸਲੋਕਾਂ ਨਾਲ ਅਤੇ ਗੁਰੂ ਅੰਗਦ ਸਾਹਿਬ ਜੀ ਮਹੱਲਾ ਦੂਜਾ ਸਲੋਕ, ਜ਼ਿੰਦਗੀ ਦੇ ਬੜੇ ਸਾਰੇ ਪੜਾਅ ਸੀ ਜਿਹੜੇ ਵਹਿਮ ਭਰਮ ਸੀ ਸਾਡੇ ਮਨਾਂ ਦੇ ਵਿੱਚ, ਸਤਿਗੁਰੂ ਜੀ ਨੇ ਉਹਨਾਂ ਤੋਂ ਸਾਡੇ ਮਨਾਂ ਨੂੰ ਬਿਲਕੁਲ ਨਿਰਲੇਪ ਕਰ ਦਿੱਤਾ ਕਿ ਹੁਣ ਮਨਾਂ 'ਚ ਉਹ ਵਹਿਮ, ਉਹ ਸੂਤਕ, ਉਹ ਭਰਮ, ਉਹ ਭੋਜਨ ਬਾਰੇ, ਉਹ ਖਾਣ ਬਾਰੇ। ਸਤਿਗੁਰੂ ਜੀ ਕਹਿੰਦੇ ਭੋਜਨ ਕਦੀ ਵੀ ਕਿਸੇ ਨੂੰ ਧਾਰਮਿਕ ਨਹੀਂ ਬਣਾਉਂਦਾ, ਇਹ ਆਪਣੇ ਮਨ ਤੋਂ ਖਿਆਲ ਕੱਢ ਦੇਈਏ। ਭੋਜਨ ਕਰਕੇ ਕੋਈ ਧਾਰਮਿਕ ਨਹੀਂ ਹੈ। ਹਾਂ, ਜੇ ਕੋਈ ਅੰਦਰੋਂ ਜੁੜ ਜਾਏ ਸਤਿਗੁਰੂ ਜੀ ਦੇ ਨਾਲ ਤਾਂ ਉਹਦੇ ਭੋਜਨ ਦੀਆਂ ਜਿਹੜੀਆਂ ਖਾਣ ਦੀਆਂ ਸੀਮਾਵਾਂ ਨੇ, ਘੱਟ ਖਾਣਾ, ਘੱਟ ਬੋਲਣਾ, ਘੱਟ ਸਹਿਣਾ, ਇਹ ਬਦਲ ਸਕਦਾ। ਪਹਿਲਾਂ ਨਹੀਂ ਕਿ ਪਹਿਲਾਂ ਭੋਜਨ ਜੋੜਿਆ ਜਾਏ ਅਤੇ ਫਿਰ ਬੰਦਾ ਕਹੇ ਕਿ ਅਸੀਂ। ਗੁਰੂ ਨਾਨਕ ਸਾਹਿਬ ਇਹ ਕਹਿੰਦੇ, ਮੈਂ ਨਹੀਂ ਕਹਿ ਰਿਹਾ, ਸਤਿਗੁਰੂ ਜੀ ਦੀ ਤੁਸੀਂ ਉਹ ਸਾਰੀਆਂ ਪੌੜੀਆਂ ਦੀ ਵਿਚਾਰ ਸਰਵਣ ਕੀਤੀ ਹੈ।
ਅੱਜ ਇਸ ਪਦੇ ਤੱਕ ਮਨ ਪਹੁੰਚਿਆ ਜਿਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਕਿ ਇਹ ਵਿਚਾਰਾਂ ਹੁਣ ਕਿਸੇ ਆਮ ਮਨੁੱਖ ਲਈ ਨਹੀਂ ਹੈ, ਆਮ ਮਨੁੱਖ ਲਈ ਬਾਕੀ ਸਾਰੀ ਪੌੜੀਆਂ ਸੀ, ਇਹ ਹੁਣ ਉਹਨਾਂ ਲਈ ਹੈ ਜਿਹੜੇ ਬਖਸ਼ੇ ਗਏ ਨੇ, ਜਿਹੜੇ ਇਸ ਮਾਰਗ 'ਤੇ ਚੱਲਣ ਨੂੰ ਤਿਆਰ ਨੇ। ਆਮ ਬਿਲਕੁਲ ਵੀ ਭਾਵ ਕਿ ਮਨਮੁਖਤਾ ਹੀ ਬਿਰਤੀ 'ਤੇ ਅਸੀਂ ਤੁਰੇ ਹੋਏ ਹਾਂ ਅਤੇ ਸਾਨੂੰ ਇਹ ਗੱਲ ਨਹੀਂ ਪਕੜ 'ਚ ਆਏਗੀ। ਸੋ ਸਤਿਗੁਰੂ ਜੀ ਕੋਲੋਂ ਅਰਦਾਸ ਰੂਪੀ ਇਹ ਦਾਤ ਮੰਗੀਏ ਕਿ ਕਿਹੜੀਆਂ ਬਖਸ਼ਿਸ਼ਾਂ ਇੱਕ ਧਾਰਮਿਕ, ਇੱਕ ਰੱਬ ਰੱਬ ਕਰਨ ਵਾਲੇ ਦੇ ਵਿੱਚ ਗੁਣ ਹੋਣੇ ਚਾਹੀਦੇ, ਜਿਸ ਗੁਣਾਂ ਤੋਂ ਉਹ ਸਤਿਗੁਰੂ ਜੀ ਦੀ ਦਰਗਾਹ 'ਚ ਪ੍ਰਵਾਨ ਹੁੰਦਾ। ਸਾਹਿਬ ਜੀ ਮਿਹਰ ਕਰਨ, ਆਪ ਜਿੰਨੇ ਗੁਰਦਰਬਾਰ 'ਚ ਮੌਜੂਦ ਹੋ, ਆਪ ਸੰਗਤਾਂ ਦੀ ਚਰਨ ਬੋਸੀ ਕਰ ਸਕਾਂ। ਬਹੁਤ ਮਹਿੰਗੀ ਬਾਣੀ ਹੈ ਪਾਤਸ਼ਾਹ ਜੀ, ਇਹ ਆਪ ਹੀ ਆਪਣੀ ਵਿਚਾਰ ਕਰਾਇਓ। ਸਾਡੇ ਮਨੁੱਖੀ ਜੀਵਾਂ ਦੇ ਵੱਸ ਨਹੀਂ ਹੈ ਕਿ ਸਤਿਗੁਰੂ ਜੀ ਇਸ ਬਾਣੀ ਦੀ ਵਿਚਾਰ ਕਰ ਸਕੀਏ। ਅਸੀਸ ਬਖਸ਼ੋ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਗੱਜ ਵੱਜ ਕੇ ਗੁਰੂ ਬਖਸ਼ੀ ਫਤਿਹ ਸਾਂਝੀ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਪਹਿਲਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਕਮਾਲ ਦੀ ਗੱਲ ਹੈ ਕਿ ਇਸ ਬਚਨ ਦੀ, ਇਸ ਸਲੋਕ ਦੀ ਆਰੰਭਤਾ ਹੀ ਪਾਤਸ਼ਾਹ ਜੀ ਦੇ ਨਾਮ ਤੋਂ ਹੋ ਰਹੀ ਹੈ, ਸਾਹਿਬ ਜੀ ਨੂੰ ਚੇਤਾ ਕਰਕੇ ਹੋ ਰਹੀ ਹੈ। ਇਹਦਾ ਮਤਲਬ ਕਿ ਇਸ ਨਾਨਕ, ਗੁਰੂ ਨਾਨਕ ਸਾਹਿਬ ਜੀ ਨੂੰ ਚੇਤਾ ਕਰਨ ਵਾਲਿਆਂ ਵਾਸਤੇ ਇਹ ਬਚਨ ਨੇ। ਜਿਹੜੇ ਚੇਤੇ ਨਹੀਂ ਕਰਦੇ, ਉਹਨਾਂ ਦੇ ਚਿੱਤੇ ਅੰਦਰ ਨਹੀਂ ਹੈ, ਉਹਨਾਂ ਦੇ ਜ਼ਿਹਨ 'ਚ ਨਹੀਂ ਹੈ। ਨਾਨਕ ਫਿੱਕਾ ਬੋਲਿਆ, ਤਨ ਮਨ ਫਿੱਕਾ ਹੋਏ। ਹੁਣ ਬੰਦਗੀ ਦੇ ਮਾਰਗ 'ਤੇ ਫਿੱਕਾ ਨਹੀਂ ਬੋਲਣਾ, ਕਿਉਂਕਿ ਤਨ ਅਤੇ ਮਨ ਇਸ ਲਈ ਫਿੱਕਾ ਹੋ ਜਾਏਗਾ, ਫਿੱਕਾ ਬੋਲਣ ਦੇ ਬਾਅਦ ਜਦ ਬੰਦਗੀ ਕਰਾਂਗੇ ਨਾ, ਉਹ ਫਿੱਕਾ ਬੋਲਿਆ ਹੋਇਆ ਪਛੋਤਾਵਾ ਅੰਦਰ ਤੰਗ ਕਰੇਗਾ, ਸੂਲ ਦੀ ਤਰ੍ਹਾਂ ਚੁੱਭੇਗਾ, ਮਨ ਦੇ ਵਿੱਚ ਅਤੇ ਤਨ ਦੇ ਵਿੱਚ ਵੀ। ਕਿਸੇ ਦਾ ਬੋਲਿਆ ਹੋਇਆ ਉਸ ਤੋਂ ਜੇ ਮਾਫ਼ੀ ਨਾ ਮੰਗ ਸਕੀਏ ਕਈ ਕਾਰਨਾਂ ਕਰਕੇ, ਸਤਿਗੁਰੂ ਜੀ ਕਹਿੰਦੇ ਉਹਦਾ ਪ੍ਰਭਾਵ ਅੰਦਰ ਰਹੇਗਾ। ਫਿਰ ਇਸ ਕਰਕੇ ਪਹਿਲਾਂ ਹੀ ਗੁਰੇਜ਼ ਕਰੀਏ, ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ। ਜਿਹੜਾ ਫਿੱਕਾ ਬੋਲਦਾ ਹੈ ਨਾ, ਉਹਦਾ ਨਾਮ ਹੀ ਫਿੱਕਾ ਪੈ ਜਾਂਦਾ, ਭਾਵ ਕਿ ਇਹ ਮਾੜੇ ਹੀ ਬਚਨ ਬੋਲਦਾ। ਫਿੱਕੋ ਫਿੱਕੇ ਫਿੱਕੀ ਸੋਏ, ਸੋਏ ਕਹਿੰਦੇ ਸਾਰੇ ਲੋਕ ਹੀ ਉਹਨੂੰ ਫਿੱਕਾ ਕਹਿਣਾ ਸ਼ੁਰੂ, ਭਾਵ ਉਹਨੂੰ ਕਈ ਰੂਪਾਂ ਦੇ ਨਾਮ ਪੈ ਦਿੰਦੇ, ਇਹ ਕੌੜਾ ਬੋਲਦਾ, ਇਹ ਮਾੜਾ ਬੋਲਦਾ। ਸੱਚ ਬੋਲਣਾ ਫਿੱਕਾ ਨਹੀਂ ਹੈ ਜੀ, ਫਿੱਕਾ ਬੋਲਣਾ ਕਬੂਲ ਬੋਲਣਾ, ਆਲਾ ਬਾਲਾ ਬੋਲਣਾ, ਨਿੰਦਾ ਚੁਗਲੀ, ਹੋਰ ਸਾਰਾ ਕੁਝ। ਫਿੱਕਾ ਦਰਗਾਹ ਸੁੱਟੀਐ ਸੱਟੀਐ, ਮੂੰਹ ਥੁੱਕਾਂ ਫਿੱਕੇ ਪਾਏ। ਕਹਿੰਦੇ ਜਿਹੜਾ ਫਿੱਕਾ ਬੋਲਦਾ ਆਪਣਾ ਖਜ਼ਾਨਾ ਨਾਮ ਦੀ ਬਜਾਏ ਉਹ ਫਿੱਕਾ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ, ਮਨ ਦੇ ਅੰਦਰ ਖਿਆਲ ਇਕੱਠੇ ਹੋਣੇ ਸ਼ੁਰੂ। ਤਾਂਹੀਓ ਤਾਂ ਸਤਿਗੁਰੂ ਜੀ ਬੜਾ ਸੁਚੇਤ ਕਰਦੇ ਆ, ਜਿਹੋ ਜਿਹਾ ਅਸੀਂ ਪਸਾਰਾ ਖਿਲਾਰਦੇ ਹਾਂ ਨਾ ਬੰਦਗੀ ਵੇਲੇ, ਉਹੋ ਜਿਹੇ ਖਿਆਲ ਅੰਦਰੋਂ ਉਪਜਣੇ ਸ਼ੁਰੂ ਹੋ ਜਾਂਦੇ ਆ, ਬੰਦਗੀ ਨਹੀਂ ਹੁੰਦੀ। ਸਤਿਗੁਰੂ ਜੀ ਕਹਿੰਦੇ ਗੁਰੇਜ਼ ਕਰੀਏ, ਜਿਹੋ ਜਿਹਾ ਇਕੱਠਾ ਕਰਾਂਗੇ ਦਰਗਾਹ ਦੇ ਵਿੱਚ ਉਹੋ ਜਿਹਾ, ਭਾਵ ਕਿ ਸਾਡੇ ਚੰਗੇ ਕੋਈ ਕਰਮ ਨਹੀਂ ਹੋਣਗੇ। ਇਹਦਾ ਮਤਲਬ ਹੈ ਫਿੱਕਾ ਦਰਗਾਹ ਸੱਟੀ ਹੈ, ਸਾਨੂੰ ਦਰਗਾਹ ਦੇ ਵਿੱਚੋਂ ਪਰਾਂ ਸੱਟ ਦਿੱਤਾ ਜਾਏਗਾ, ਜਿਵੇਂ ਦਾਲ ਵਿੱਚੋਂ ਸਵਾਣੀਆਂ ਕੰਕੜ ਪੱਥਰ ਬਾਹਰ ਸੱਟ ਕੇ ਮਾਰਦੀਆਂ ਨੇ ਨਾ, ਚੌਲਾਂ ਵਿੱਚੋਂ ਦਾਲ ਵਿੱਚੋਂ, ਭਾਵ ਕਿ ਗੁਣਵੰਤਿਆਂ ਦੇ ਵਿੱਚ ਸਾਡੀ ਗਿਣਤੀ ਨਹੀਂ ਆਏਗੀ, ਸੁਹਾਗਣਾਂ 'ਚ ਸਾਡੀ ਗਿਣਤੀ ਨਹੀਂ ਹੋਏਗੀ। ਮੂੰਹ ਥੁੱਕਾਂ ਫਿੱਕੇ ਪਾਏ, ਮੂੰਹ ਦੇ ਉੱਤੇ ਸਾਨੂੰ ਥੁੱਕਾਂ ਪੈਣਗੀਆਂ, ਭਾਵ ਮਾੜੇ ਬਚਨ ਬੋਲੇ ਜਾਣਗੇ। ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜ਼ਾਏ, ਪਾਣਾ ਕਹਿੰਦੇ ਆ ਮੂੰਹ ਦੇ ਉੱਤੇ ਮਾਰ ਪੈਣੀ। ਵੈਸੇ ਤਾਂ ਲਫ਼ਜ਼ ਬੜੇ ਸਤਿਗੁਰੂ ਜੀ ਨੇ ਕਰੜੇ ਛਿੱਤਰ ਵਰਤੇ ਹੈ, ਸਤਿਗੁਰੂ ਜੀ ਕਹਿੰਦੇ ਮੂੰਹ 'ਤੇ ਛਿੱਤਰ ਪੈਂਦੇ ਹੈ, ਇਹੋ ਜਿਹੀ ਮਾੜੀ ਸਜ਼ਾ ਮਿਲਦੀ ਹੈ। ਜੇ ਇਕੱਲੀ ਆਪਣੀ ਜ਼ਿੰਦਗੀ 'ਚ ਫਿੱਕੇ ਬੋਲ ਕਮਾਏ ਨੇ ਅਤੇ ਸਤਿਗੁਰੂ ਜੀ ਕਹਿੰਦੇ ਸਜ਼ਾ ਮਿਲਦੀ ਹੈ ਜੀ। ਮਹਿਲਾ ਪਹਿਲਾ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੱਠ ਤੀਰਥ ਜੇ ਲਾਵਹਿ ਉਤਰੈ ਨਾਹੀਂ ਮੈਲ, ਜਿਨ ਪਟ ਅੰਦਰ ਬਾਹਰ ਗੁੱਦੜ, ਤੇ ਭਲੇ ਸੰਸਾਰ। ਤਿੰਨ ਨੇ ਲੱਗਾ ਰੱਬ ਸੇਤੀ ਦੇਖਣੇ ਵਿਚਾਰ, ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਹੇ, ਪਰਵਾਹ ਨਾਹੀਂ ਕਿਸੈ ਕੇਰੀ ਬਾਜ ਸੱਚੇ ਨਾ, ਦਰ ਵਾਟ ਉੱਪਰ ਖਰਚ ਮੰਗਾਂ ਜਬੈ ਦੇ ਤਾਂ ਖਾਹੇ।
दीवान एको कर्म एका हमा तुमा मेल दर लय लेखा पीड़ छुटे नानका ज्यों तेल। हुण ये विचार बड़ी कमाल दी गुरु अर्जन साहब जी ने यह सलोक जोड़िया। सतगुरु जी कहिंदे बाहरों जिन्ने मर्जी मूँह तो मिठे बन जाइए, मूँह तो भावें जिन्हें मर्जी आप मिठे लफ्ज़ चेते कर लिए या धार्मिक शब्दावली कंठ करके तो दुनिया नूं आपां भरमाइए भाव पसीजिए अपना प्रभाव पाइए, पर जे अंदर सच नहीं है सतगुरु जी कहिंदे फिर प्रवानगी नहीं है। अंदरों झूठे पैज बाहर दुनिया अंदर फैल, फैल तो भाव कि दुनिया नूं दिखाउण दी कोशिश करदे हां कि साढ़े तो मिठा ही कोई नहीं बोलता, साढ़े तो चंगा बोल वाला ही नहीं है, कोई चंगे सुभाव वाला ही नहीं है, पर अंदरों झूठे पैज बाहर, पैज बाहर का ही असी बस पसारा बनाया है। दुनिया अंदर फैल 68 तीरथ जे नावे है उतरे नाही मैल, ये मैल अंदर दी बाहर दे दिखावे नाल नहीं उतरनी। पर सतगुरु जी कहिंदे आ बाहरों भावें तुसी चंगे कपड़े पा ले, भावें धार्मिक शब्दावली मिठा बोला चार पांच लफ्ज़ चेते कर ले, दुनिया नूं प्रभाव किन्ना चिर तक प्रभाव पा लोगे। दिल काती गुड़वात मुख ते गुड़ है जुबान गुड़ वर्गी है, पर अंदर ते कैंची है अंदर ते छुरी है ना, किन्ना क देर दिन वो मिठास चलेगी, एक ना एक दिन जो ढिड विच होएगा वो मुख ते आई जाएगा। पर सतगुरु जी कहिंदे आ बाहरों भावें किसी ने धार्मिक लिबास पाया या नहीं पाया, उन्हों धार्मिक शब्दावली चेते है जां नहीं है, भावें वो जिहड़ा आपां लफ्ज़ पिछे पढ़ के आए हैं कि वह माँ के ढिडों जमया तो कुछ भी नहीं पढ़िया तो वह भी प्रवान हो जाएगा, जिन्हों आप ओमिया आख्या। सतगुरु जी कहिंदे ये गल चेते रखियो जिन पट, पट कहिंदे रेशम, पट का मतलब पवित्र, जिन पट अंदर बाहर गुद्दड़, गुद्दड़ भावें लीरो लीर होण कोई शब्दावली भी ना आती होए कोई चलाकियां ना होण, सतगुरु जी कहिंदे ते भले संसार वो चंगे ने, तिन नेह लगा रब सेती देखने विचार, उन्हों का नेह उन्हों का प्रेम सच्चे प्रभु नाल है, दुनिया के लोगों नूं खुश करन वास्ते नहीं है। एक सच्चाई आप संगतां दे सामने रखिए, ज्यों ज्यों असी उम्र के पड़ा ते वधदे जांदे आ ना त्यों त्यों सानूं ये अहसास हुंदा कि जिस दुनिया नूं जिस लोगों नूं असी खुश करन दी कोशिश करदे सी कि वह की सोचेगा वह की सोचेगा, उम्र के पड़ा नाल वो खत्म होंदा रहिंदा है। 30 साल की उम्र च बड़ा ज़्यादा होंदा, 40 साल च भी होंदा, 50 साल च माड़ा जा घटदा, 60-70 साल च जाके बंदा बेफिक्र होंदा, पर सतगुरु जी कहिंदे उस वेले ते सब कुछ निकल गया होंदा हत्थों। कहिंदे जे ये अहसास पहली उम्र दे विच आ जाए कि असी दुनिया की सोच रही है इस बाबत, उहदी परवाह नहीं करनी, अपने वल्लों जतन चंगा करना है कि वह की सोचेगा, सतगुरु जी कहिंदे इस तों जिन्ना छेती हो सकते हैं निर्लेप हो जाइए, क्योंकि दुनिया ने नाल दी होना 70 साल तक जे जीए तो ता पता लगेगा कि असी ऐं बेपरवाह करके जीते सी, कोई किसी का नहीं है, सब झूठ है फरेब है। सतगुरु जी कहिंदे जिन पट अंदर बाहर गुद्दड़ ते भले संसार तिन नेह लगा रब सेती देखने विचार, उन्हों का नेह दुनिया के लोगों को खुश करना नहीं है। वाहिगुरु जी तो सच्चे मार्ग गुण वाले मार्ग, उन्होंने किसी की परवाह नहीं है, उन्होंने सच ही करना है, उन्होंने चंगा ही करना है, क्योंकि देखने विचार प्रभु दे दर्शना दे विचार उन्होंने अंदर है। रंग हसें रंग रोवें चुप भी कर, दुनिया की सोचती है मैं नहीं हस रहा, दुनिया मेरे बारे की कह रही है मैं वो कर सुन के परेशान रो नहीं रहा कि हाय वो की सोचेगा हाय वो की गल करेगा। सतगुरु जी कहिंदे ए नहीं, ए है रंग हसें, इत्थे रब जी वाहिगुरु जी का मार्ग की है, रंग रोवें वैराग इत्थे अपने विकारां दे उत्ते रोना चुप भी कर जाए बंदगी च मन चुप कर जाए, परवाह ना ही किसे केरी बाज सच्चे ना ही, हुण पता लग गया कि कोई किसी दा सक्का नहीं है, सब अपने ही जिन्ने सकियां रिश्तेदारियां भी सब अपने स्वाद लई है जी, सब अपने स्वार्थ लई है, कहिंदे हुण किसी दी परवाह नहीं, अपना परवाह ना ही किसे केरी बाज सच्चे ना ना, कहिंदे खसम, खसम तो बिना परवाह नहीं, दरवाट उपर खर्च मंगा, हुण मैं दुनिया नूं खुश करन वास्ते नहीं मंगदा, हुण मैं सतगुरु जी दे दर ते खड़ा होके अपने मन नूं ते अपने वाहिगुरु जी नूं खुश करन वास्ते वो दात मंगदा, वो खजाना वो भोजन मंगदा, दरवाट रस्ता उपर खर्च मंगा, जबै दे ता खाहे, पर मैनू ये नहीं कि मैनू मिले या ना मिले, मेरे अवगुण इन्ने ने शायद मैनू ना भी मिले,
पर मैं अरदास करन तो पिछे नहीं हटदा। दीवान एको कलम एका हमा तुमा मेल हो सकता है कि ये संप्रदाय अर्थ तुहानू वखरे लगन, हाँ हो सकता है, क्योंकि जिस कॉन्सैप्ट ते जिस आपां विषय नू लैके अज तुरे होए आ ना, उस विषय दे विच इस तुक दा अर्थ पता की होएगा। लफ्ज़ है हमा तुमा, फारसी दा हमा शुमा, हमा शुमा लफ्ज़ इनू हमा कहना है, जिहड़ा कुरान दा लफ्ज़ है अलहम्दुलिल्लाह, हा हवा वाला हा बिंदी वाला हा, हमा हमा शुमा लफ्ज़ है। कहिंदे जिहड़े लोग सानू मंदा ते चंगा आखदे है ना, जिहड़े लोग सानू बुरा आखी जांदे है, कहिंदे इक्को ही दीवान ते इक्को ही दरबार च सारे इकट्ठे होणगे, सारिआं दे सामणे फैसला होएगा, परवाह ना करो कि कौन चंगा कौन माड़ा है। उत्थे दीवान एको कलम, ओ कलम लिखण वाला इक्को ही है, साडा भी ते उहनां दा भी लिख रिहा है, हमा तुमा हमा शुमा सारिआं दा मेल उत्थे ही है। दरले लेखा पीड़ छुटै नानका ज्यों, जो दुनिया वास्ते पाप कमा के जी रहा कि दुनिया नू दिखाउण वास्ते मैं चंगा जीव रहा पर अंदरों मैं पापी हाँ, पर सतगुरु जी कहिंदे जिन्हें पाप कमाए ने उन्हां पापा नू अपने अंतशकरण तो कढ़न वास्ते रब जी सानू इउं पीड़दे ने दुखां दे विच, जिस तरह एक तिल का दाणा चक्की दे विच पिया जांदा जिवें उहदा तेल निकलदा है, सतगुरु जी कहिंदे पापां दी सज़ा सानू इह मिलदी है, सानू साडे विकारां नू कढ़न वास्ते दर ले लेखा, उस दर ते जद लेखा मंगिया जांदा पीड़ छुटै पीड़िया जांदा सानू दुखां च, नानका ज्यों तेल, जिवें तेल कढ़न वास्ते तिल नू पीड़िया जांदा है जी। पौड़ी आपे ही करना कियो, कल आपे ही तै तारिए, जपो जी देख कीता अपना तर कच्ची पक्की सारी है, जो आया सो चल सी सब कोई आई वारी है, जिसके जी प्राण है क्यों साहिब मनो विसारी है, आपन हथी अपना आपे ही काज सवारी है, आपन हथी अपना आपे ही काज सवारी है। दास ने सिर्फ संप्रदायी अर्थ श्लोकां दे इसलिए नहीं कीते क्योंकि पौड़ी दा जिहड़ा भाव है ना उस तों बाहर ना जाइए, पौड़ी दी आ तुक चेते रखांगे आपन हथी आपना, फिर चेता होएगा सतगुरु जी ए नहीं ए असी जे साने साडे तो कोई पुछे कि सब तो प्यारा कौन है, असी कहांगे साडा बिलवड, साडा प्यारा, साडी वाइफ, साडी हसबेंड, साडे बच्चे, पेरेंट्स, साडे माता पिता, गार्डियंस, ए चंगे ने, ए चंगे ने। पर सतगुरु जी कहिंदे आ भी तो चंगा है ना, आपन हथी आपना आपे ही काज सवारी, अपना आप सब तो पहला चंगा है, अपना आप ही अपने आप ने सवारना है, जिन्हों सतगुरु जी कहिंदे आप सवार है मैं मिले, मैं मिलिया सुख होए, अपना आप सवारण तो बाद दूजे नू सुख दे सकते हैं। पौड़ी आपे ही करना कियो, कल आपे ही तै धारी है, कला धारी परमात्मा ने इस सारा कुछ बनाया है, इस करके शुकराना करिए, करण वाला उही है, देख है कीता अपना धर कच्ची पक्की सारी है, वह देख रहा है अंदरों कच्चा कौन है ते पक्का कौन है, समझ लियो अंदरों झूठ पैज बाहर दुनिया अंदर, कच्चा कौन है ते पक्का कौन है, जिन पट अंदर बाहर गुदड़ पक्का कौन है, ये है कच्ची पक्की। सतगुरु जी सानू दिखाउण असी लख कोशिशां कर लिए, इनू सतगुरु जी कहिंदे धर धार के कच्ची पक्की सारीए, कहिंदे सारियां दे विच ओह देख रिहा सार लै रिहा किहड़ा कच्चा किहड़ा पक्का, जो आया सो चल सी सब कोई आई, पापी भी चले जाणगे ते पुन्नी भी चले जाणगे, पर फर्क की है जिंदगी जीवण दा, जिसके जी प्राण है क्यों साहिब मनहो विसारी है, जे प्रभु जी ये प्राण तुसी दित्ते ने ते तुहाडा चेता भी करिए, जे चेता रहेगा फिर आपन हथी आपना आपे ही काज सवारी, किसी ने साडा काज नहीं सवारना, सानू आप ही अपने अवगुणा की माफ़ी मंगनी पैनी है, अरजोई करनी पैनी है, इस करके अपना काज सवारी है। श्लोक महला दूजा एक नहीं आशकी दूजे लगे जाए, नानक आशक कांडी है सद ही रह समाए,
ਚੰਗੈ ਚੰਗਾ ਕਰ ਮੰਨੇ ਮੰਦੈ ਮੰਦਾ ਹੋਏ ਆਸ਼ਕ ਇਹ ਨਾ ਆਖੀਐ ਜੇ ਲਿਖੈ ਵਰਤੈ ਸੋਏ। ਆ ਧਿਆਨ ਦਿਓ ਕਿ ਇਹਦੇ ਵਿੱਚ ਸਲੋਕ ਵੀ ਪੂਰਾ ਆਇਆ, ਮਹੱਲਾ ਪਹਿਲਾਂ ਜਿਹੜਾ ਆਇਆ ਸਿਰਫ ਮਾਂ ਲਿਖਿਆ ਆਇਆ, ਸਤਿਗੁਰੂ ਜੀ ਨੇ ਇੱਥੇ ਮਹੱਲਾ ਪੂਰਾ ਲਿਖਿਆ, ਸਲੋਕ ਮਹੱਲਾ ਦੂਜਾ, ਅਰਥ ਉਹੀ ਨੇ ਸਿਰਫ ਭੇਤ ਹੈ। ਧਿਆਨ ਰੱਖਣਾ ਬਾਣੀ ਦਾ ਕਿਹੜਾ ਕਿਹੜਾ ਭੇਤ ਵੱਖਰਾ ਵਰਤਿਆ ਗਿਆ। ਇਹ ਕਿਨੇ ਹੀ ਆਸ਼ਕੀ ਦੂਜਾ ਲੱਗਿਆ ਜਾਏ ਜੇ ਦੋ ਪਿਆਰੇ ਹੋਣ, ਦੋ ਪਿਆਰੇ ਜੇ ਇੱਕ ਦੂਸਰੇ ਨੂੰ ਛੱਡ ਕੇ ਕਿਸੇ ਤੀਸਰੇ ਜਾਂ ਬਾਹਰ ਵੱਖ ਦੇਖਣ ਤਾਂ ਉਹ ਆਸ਼ਕੀ ਨਹੀਂ ਹੈ। ਉਹ ਇਸ਼ਕ ਨਾ ਉਹ ਇਸ਼ਕ ਮਿਜ਼ਾਜ਼ੀ ਕਰਕੇ ਪ੍ਰਵਾਨ ਹੈ ਅਤੇ ਨਾ ਉਹ ਇਸ਼ਕ ਹਕੀਕੀ ਕਰਕੇ ਪ੍ਰਵਾਨ ਹੈ। ਆਸ਼ਕੀ ਭਾਵ ਮੁਹੱਬਤ ਤਾਂ ਉਹ ਹੈ ਜਿਹਦੇ ਨਾਲ ਇੱਕ ਮਿਕ ਹੋ ਜਾਏ, ਸਾਂਝ ਵੀ ਇੱਕ ਮਿਕ ਹੋ ਜਾਏ ਅੰਦਰੋਂ ਬਾਹਰੋਂ। ਇਹ ਕਿਨੇ ਹੀ ਆਸ਼ਕੀ, ਇਹ ਕਾਹਦੀ ਆਸ਼ਕੀ ਹੈ ਜੀ? ਦੂਜਾ ਲੱਗਿਆ ਜਾਏ ਕਿਸੇ ਹੋਰ ਪਲ ਤੁਰ ਪਏ। ਨਾਨਕ ਆਸ਼ਕ ਕਾਂਡੀਐ ਸਦ ਹੀ ਰਹੇ ਸਮਾਏ। ਆਸ਼ਕ ਉਹ ਹੈ ਅਸਲ ਦੇ ਵਿੱਚ, ਉਹ ਪਿਆਰ ਦੇ ਵਿੱਚ ਰਤਿਆ ਜਾਏਗਾ ਜ਼ਿੰਦਗੀ ਕਰਕੇ ਵੀ ਅਤੇ ਰੱਬ ਕਰਕੇ ਵੀ। ਆਹ ਦੋਨੋਂ ਚੀਜ਼ਾਂ ਨੇ ਜੀ, ਐਥੀਕਲੀ ਵੀ ਹੈ ਅਤੇ ਸਪਿਰਿਚੁਅਲੀ ਵੀ ਹੈ। ਇਹ ਨਹੀਂ ਕਿ ਬਾਹਰੋਂ ਜੋ ਮਰਜ਼ੀ ਕਰੀਏ ਅਤੇ ਰੱਬ ਰੱਬ ਕਰੀ ਜਾਈਏ। ਆਹ ਸਤਿਗੁਰੂ ਜੀ ਨੇ ਸੰਕੇਤ ਦਿੱਤਾ ਬਾਹਰੋਂ ਵੀ ਅਤੇ ਅੰਦਰੋਂ ਵੀ। ਆਹ ਦੋਨੋਂ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹ ਆਸ਼ਕ ਨਹੀਂ, ਆਸ਼ਕ ਤਾਂ ਉਹ ਹੈ ਨਾਨਕ ਆਸ਼ਕ ਕਾਂਡੀ ਹੈ, ਉਹ ਮੰਨਿਆ ਜਾਏਗਾ, ਉਹਦੇ ਕੰਡ 'ਤੇ ਸ਼ਾਬਾਸ਼ ਹੈ ਅਤੇ ਕੱਢਿਆ ਜਾਏਗਾ, ਉੱਗਿਆ ਜਾਏਗਾ। ਸਦ ਹੀ ਰਹੇ ਸਮਾਏ, ਜੋ ਆਪਣੇ ਪਿਆਰੇ ਦੇ ਯਾਦ 'ਚ ਸਮਾਇਆ ਰਹੇ। ਚੰਗਾ ਚੰਗਾ ਕਰ ਮੰਨੇ ਮੰਦਾ ਮੰਦਾ ਹੋਏ। ਵਿਸ਼ਰਾਮਾਂ ਦਾ ਧਿਆਨ ਰੱਖਿਓ, ਮੰਨੇ 'ਤੇ ਵਿਸ਼ਰਾਮ ਹੈ। ਹੁਣ ਇਹ ਕਾਹਦਾ ਰਿਸ਼ਤਾ ਹੋਇਆ ਜੀ? ਟਿਟ ਫੋਰ ਟੈਟ ਆਹ ਤਾਂ ਨਹੀਂ ਹੋਈ ਨਾ ਆਸ਼ਕੀ। ਇਹ ਤਾਂ ਪਿਆਰ ਨਹੀਂ ਹੈ ਨਾ ਸੁੱਚਾ, ਕਿ ਤੂੰ ਚੰਗਾ ਕਰ ਰਿਹਾ ਅਤੇ ਮੈਂ ਵੀ ਚੰਗਾ ਕਰਾਂਗਾ, ਜੇ ਤੂੰ ਮੰਦਾ ਕਰ ਰਿਹਾ ਤਾਂ ਫਿਰ ਮੈਂ ਵੀ ਮੰਦਾ ਕਰਾਂਗਾ। ਇਹ ਉਸਾਰੂ ਰਿਸ਼ਤਾ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਕਿ ਗਿਣਤੀਆਂ ਮਿਣਤੀਆਂ ਵਾਲਾ ਰਿਸ਼ਤਾ ਹੋ ਗਿਆ। ਉਹਨੇ ਦੋ ਵਾਰੀ ਚੰਗਾ ਕੀਤਾ ਸੀ, ਮੈਂ ਦੋ ਵਾਰੀ ਚੰਗਾ ਕਰ ਦਿੱਤਾ। ਉਹਨੇ ਪੰਜ ਵਾਰੀ ਮਾੜਾ ਕੀਤਾ ਸੀ, ਚਾਰ ਵਾਰੀ ਮੈਂ ਮਾੜਾ ਕਰਤਾ, ਇੱਕ ਵਾਰੀ ਮਾੜਾ ਮੈਂ ਹੋਰ ਕਰਨਾ। ਇਹ ਨਹੀਂ, ਸਤਿਗੁਰੂ ਜੀ ਕਹਿੰਦੇ ਇਹ ਗਿਣਤੀਆਂ ਮਿਣਤੀਆਂ 'ਚ ਨਾ ਬਾਹਰ ਦੇ ਰਿਸ਼ਤੇ ਪੁੱਗਦੇ ਆ ਅਤੇ ਨਾ ਸਤਿਗੁਰੂ ਜੀ ਦੇ ਨਾਲ ਪਿਆਰ ਪੈਂਦਾ। ਇਹਨੂੰ ਕਿਹਾ ਚੰਗਾ ਚੰਗਾ ਕਰ ਮੰਨੇ, ਜੇ ਚੰਗਾ ਕਰ ਰਿਹਾ ਅਤੇ ਮਨ ਵੀ ਚੰਗਾ ਕਰੇਗਾ। ਮੰਦਾ ਮੰਦਾ ਹੋਏ, ਮੰਦਾ ਕਰ ਰਿਹਾ ਤਾਂ ਫਿਰ ਮੰਦਾ ਕਰੋ ਜੀ। ਇਹ ਨਹੀਂ, ਆਸ਼ਕ ਇਹ ਨਾ ਆਖੀਐ ਜੇ ਲਿਖੈ ਵਰਤੈ ਸੋਏ। ਗਿਣਤੀਆਂ ਮਿਣਤੀਆਂ 'ਚ ਪਿਆ ਹੋਇਆ ਨੂੰ ਪਿਆਰ ਵਾਲਾ ਨਹੀਂ ਆਖਿਆ ਜਾਂਦਾ, ਨਾ ਮਿਜ਼ਾਜ਼ੀ ਤੌਰ 'ਤੇ ਨਾ ਹਕੀਕੀ ਤੌਰ 'ਤੇ। ਸਤਿਗੁਰੂ ਜੀ ਕਹਿੰਦੇ ਹੈ ਜਿੱਥੇ ਨਿਹ ਲਾਇਆ ਨਾ, ਸਤਿਗੁਰੂ ਜੀ ਦਾ ਪਿਆਰ ਕੀਤਾ ਕਿ ਬਾਹਾਂ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜੈ ਬਾਹਾਂ ਨਾ ਛੋੜੀ ਹੈ। ਸਤਿਗੁਰੂ ਜੀ ਕਹਿੰਦੇ ਇਹ ਹੈ ਇਸ਼ਕ, ਇਹ ਹੈ ਪਿਆਰ। ਸਤਿਗੁਰੂ ਜੀ ਕਹਿੰਦੇ ਅੱਗੇ ਬਖਸ਼ਿਸ਼ ਕਰਦੇ ਨੇ, ਤੁਸੀਂ ਆਪ ਸਰਵਣ ਕਰੋ ਜੀ। ਮਹਿਲਾ ਦੂਜਾ ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਕੁੱਥਾ ਜਾਏ ਨਾਨਕ ਦੋਵੇਂ ਕੂੜੀਆਂ ਥਾਏ ਨਕਾਈ ਪਾਏ। ਮਹਿਲਾ ਦੂਜਾ ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਕੁੱਥਾ ਜਾਏ। ਕੋਈ ਸੇਵਕ ਕੋਈ ਨੌਕਰ ਰੱਖੇ ਕਿਸੇ ਨੂੰ, ਅਤੇ ਜੇ ਉਹ ਨੌਕਰ ਸਾਨੂੰ ਸਲਾਮ ਵੀ ਕਰੇ ਅਤੇ ਮੁੜ ਕੇ ਅਸੀਂ ਕੋਈ ਗੱਲ ਕਰੀਏ ਅਤੇ ਸਾਨੂੰ ਪੁੱਠੇ ਪੁੱਠੇ ਜਵਾਬ ਦੇ, ਅਤੇ ਫਿਰ ਉਹ ਸਾਡਾ ਪਿਆਰ ਥੋੜ੍ਹੀ ਲੈ ਸਕਦਾ, ਮਾਲਕ ਦਾ ਪਿਆਰ ਥੋੜ੍ਹੀ ਲੈ ਸਕਦਾ। ਇਹ ਨਹੀਂ ਹੈ, ਇਹ ਆਸ਼ਕੀ ਨਹੀਂ ਹੈ, ਇਹ ਪਿਆਰ ਨਹੀਂ ਹੈ। ਜੇ ਸੇਵਕ ਬਣਨਾ ਸਤਿਗੁਰੂ ਜੀ ਦੇ ਅੱਗੇ, ਫਿਰ ਬਖੀਲੀ ਨਹੀਂ ਕੀਤੀ ਜਾਂਦੀ, ਇੱਥੇ ਅਰਜ਼ੋਈ ਅਤੇ ਸੱਤ ਕਰਕੇ ਮੰਨਿਆ ਜਾਂਦਾ। ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ। ਮੁੱਢ ਤੋਂ ਭਾਵੇਂ ਪਹਿਲਾਂ ਵੀ ਚੰਗੇ ਕਰਮ ਕੀਤੇ ਹੋਣ, ਉਹ ਵੀ ਫਿਰ ਗਿਣਤੀ ਮਿਣਤੀ 'ਚ ਨਹੀਂ ਆਉਂਦੇ, ਕੁੱਥੇ ਹੀ ਜਾਂਦੇ, ਖੁਆਰ ਹੀ ਹੁੰਦੇ ਹੈ। ਸਤਿਗੁਰੂ ਜੀ ਕਹਿੰਦੇ ਨਾਨਕ ਦੋਵੇਂ ਕੂੜੀਆਂ, ਸਲਾਮ ਕਰਨਾ ਵੀ ਅਤੇ ਜਵਾਬ ਦੇਣਾ ਵੀ, ਦੋਨੋਂ ਹੀ ਕੂੜੀਆਂ ਹੋ ਜਾਂਦੀਆਂ ਨੇ, ਕੋਈ ਵੀ ਥਾਂ ਨਹੀਂ ਪੈਂਦੇ। ਸਲਾਮ ਕੀਤਾ ਵੀ ਪ੍ਰਵਾਨ ਨਹੀਂ ਹੈ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਇਸੀ ਕਰਕੇ ਸਤਿਗੁਰੂ ਜੀ ਤੋਂ ਜੇ ਮੰਗਦੇ ਹਾਂ ਨਾ, ਸਤਿਗੁਰੂ ਜੀ ਦਾਤ ਦਿੰਦੇ ਆ, ਜੇ ਨਹੀਂ ਵੀ ਦਿੰਦੇ ਕੋਈ ਦਾਤ ਤਾਂ ਇੱਥੇ ਬਖੇਲੀ ਨਾ ਕਰੀਏ, ਹਿਕਮਤ ਨਾ ਕਰੀਏ। ਇਸ ਬਚਨ ਦਾ ਇਹੀ ਭਾਵ ਹੈ ਜੀ। ਪੌੜੀ ਜਿੱਤ ਸੇਵੈ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿੱਤ ਕੀਤਾ ਪਾਈਐ ਆਪਣਾ, ਸਾ ਕਾਲ ਬੁਰੀ ਕਿਉਂ ਕਾਲੀਐ। ਮੰਦਾ ਮੂਲ ਨਾ ਕੀ ਚਈ, ਦੇ ਲੰਮੀ ਨਦਰ ਨਿਹਾਲੀਐ। ਜਿਉਂ ਸਾਹਿਬ ਨਾਲ ਨਾਰੀਐ, ਤੇ ਵੇਹਾ ਪਾਸਾ ਢਾਲੀਐ।
किछ लाहे उपर कालिए, किछ लाहे उपर कालिए। पौड़ी दी विचार तो पहला भाई साहब जी, बाहां जिन्हां दी पकड़ी है सिर दी जा, ये बाणी नहीं है ना? बाहां बाणी है, बाहां जिन्हां दी पकड़ी, बाहां ये बाणी दे विच है गुरु ग्रंथ साहिब, ये बाणी नहीं है। मैं आप संगतां तो इस गल दी मैं खिमा मंगदा कि ये तुक बाणी दी नहीं है, बाणी तो बाहर दी तुक है। तां मेरे मन च ख्याल आया कि भरम ना रह जाए इस गल दा, इस करके मैं दोवें हाथ जोड़ के इस गल दी खिमा मंगदा। सतगुरु जी कहिंदे पौड़ी दे विच जित सेवे है सुख पाई है, जिहदी सेवा करन दे नाल सुख मिलदा है, सो साहिब सदा संभाली है। उस साहिब दे प्यार नूं, उस साहिब दी याद नूं, उस वाहिगुरु जी दे चेते नूं संभाल के रखिए। किस समय लई संभाल के रखिए? दुख दी घड़ी लई संभाल के रखिए, ताती वाओ वेले संभाल के रखिए। जे सुख वेले चेते करांगे ते तां दुख विच ओ भाव वाली अरदास निकलेगी कि दुख साढ़े तो दूर हो जा, दुख दे विच भी सुख वाली अवस्था होए। अगे साहिब जी कहिंदे जित कीता पाई है अपना सा घाल बुरी क्यों घाली है। ये स्पष्ट हो गया जो बीजना है ओ ही मिलना है, फिर बुरी काल क्यों घालीए? तो ये पता भी होएगा आप संगतां नूं, यही सलोक गुरु अंगद साहब महाराज जी ने सुनिया सी ते जीवन तब्दील हो गया सी। आ इक्को ही सलोक है जी, आ इक्को ही तुक है। इहनूं क्या जित तन लागै बाणियां सुख होवै सेव कमाणियां। आ एक बचन बाणी दा लग गया सी ते गुरु नानक साहब महाराज जी दे सेवक बन गए सी। फिर जांदे सी देवी वल पर छुट के करतारपुर करता वसै संतन कै पास, करतारपुर वल तुर पए। ये है कि काल जे बुरी करनी है ते उहदा फल बुरा ही मिलेगा। मन दा मूल ना की चाहिए लम्मी नदर निहाली है। कोई कम करन तो पहलां बिल्कुल त्रैलोकी दा एक नज़र जिन्हों आपां तीजा नेत्र कहिंदे आ, भाव दूर दी सोचनी चेते करके रखिए कि इहदा नतीजा की होएगा, फिर वह कारज करिए। सतगुरु जी अगे कहिंदे ज्यों साहिब नाल ना हारी है ते वेहा पासा ढाली है। जिस वेले जिहड़े कारज करन दे नाल प्रभु चेता रहे वह वाला पासा ढालीए, जे हार जाइए कि प्रभु विसर जाए उस पासे ना तुरीए जी, कि छलाहे उपर घालिया बंदगी वाली अवस्था। इस तरह का कारज करिए कि सानू दोनों पास दुनिया वालों भी ते अध्यात्मक रूहानियत वालों भी लाहा मिले जी। सलोक महला दूजा, चाकर लगे चाकरी नाले गारब वाद, गल्ला करे कनेरियां खसम ना पाए साद, आप गवाए सेवा करे ता किछ पाए मान, नानक जिसनों लगा तिस मिलै लगा सो परवान। हुण जी ये विशा ही अगे तुरिया, सा सेवा कीती सफल है जित सतगुर का मन मन मन्ने। जे प्रभु दा मन मनदा सेवा उही परवान है। सतगुर जी महला सलोक महला दूजा, चाकर लगा चाकरी नाले गारब, गारब कहिंदे हौमै दे विच अहंकार दे विच वाद बोल देना, लो जी तुसी ये नहीं कीता ये नहीं सवारिया। सतगुरु जी कहिंदे गल्लां करे कनेरियां खसम ना पाए साद, आ वाले स्वाद दे नाल आ वाले कम्मां दे नाल प्रभु नहीं मिलदा, ये नाल प्रभु की खुशी नहीं है। किवें है आप गवाए सेवा करे तां किछ पाए? स्पष्ट है जी, माण जे मिलना है तो अपना आप मैं गवाउणा पएगा, मैं मारनी पएगी। जौ तो प्रेम खेलण का चाओ सिर तर तली गली मेरी। सतगुरु जी कहिंदे ये है मैं मारनी पएगी। सतगुरु जी इस तों बाद कहिंदे कहिंदे नानक जिसनों लगा तिस मिलै लगा सो परवान, कि जिसनों लगा तिस मिलै लगा भाव सेवा उही परवान मन्नी जाएगी जिहड़ा अपना तन ते मन प्रभु अगे कुरबान करके सेवा विच लग जाए, ते उस सेवा तो ही वह प्रभु दे दर ते प्रवान होएगा जी। महला दूजा जो जी होए सुगवै मुका कहिया वाओ, बीजे बिख मंगे अमृत वेखो एह न्याओ। महला दूजा अंदर जिन्ना मर्जी असी भावें सच कमाईए जा ना कमाईए, दोनों रूप दे विच जे सच कमावांगे ते सतगुरु जी कहिंदे आ
ਮੁੱਖ ਤੋਂ ਭਾਵੇਂ ਇੱਕ ਅੱਧਾ ਬਚਨ ਕੌੜਾ ਬੋਲਿਆ ਵੀ ਜਾਏ ਪਰ ਉਹ ਸੱਚ ਨਹੀਂ ਲੁਕੇਗਾ, ਬਿਲਕੁਲ ਨਹੀਂ ਲੁਕੇਗਾ। ਇਹ ਹੈ ਅਨਕ ਯਤਨ ਕਰ ਹਿਰਦੈ ਰਾਖਿਆ ਰਤਨ ਨਾ ਛਪੈ ਛਪਾਇਆ। ਕਈ ਕਈ ਸਾਧ ਕਈ ਆਪ ਵਰਗੇ ਸੰਤ ਇਹ ਕਰਦੇ ਆ ਕਿ ਅਸੀਂ ਬੰਦਗੀ ਦੇ ਵਿੱਚ ਹਜੇ ਘੱਟ ਹੈਗੇ ਹਾਂ, ਇੰਨੇ ਨਹੀਂ ਹੈਗੇ ਹਾਂ, ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਰਤਨ ਨੂੰ ਲੁਕਾਉਣ ਦੀ ਕੋਸ਼ਿਸ਼ ਕਰੀਏ ਉੱਤੋਂ ਉੱਤੋਂ ਕਿ ਸਾਚ ਨਾਮ ਸੁਮੇਰਾ ਮਨ ਲਾਗਾ ਲੋਗਨ ਸਿਉ ਮੇਰਾ ਠਾਠਾ ਬਾਗਾ, ਇਹ ਠਾਠਾ ਬਾਗਾ ਗੱਲਾਂ ਬਾਤਾਂ, ਪਰ ਅੰਦਰ ਜੇ ਸੱਚ ਹੈ ਨਾ ਉਹ ਪ੍ਰਗਟ ਹੋ ਹੀ ਜਾਏਗਾ। ਜੇ ਅੰਦਰ ਮਲੀਨਤਾ ਹੈ ਲੱਖ ਵਾਰੀ ਕੋਸ਼ਿਸ਼ ਕਰੀਏ ਮਿੱਠੀ ਜ਼ੁਬਾਨ ਕਰਨ ਦੀ, ਅੰਦਰੋਂ ਇੱਕ ਵਾਰੀ ਕੂੜ ਨਿਕਲ ਹੀ ਆਏਗਾ। ਜੋ ਜੀ ਹੋਏ ਸੋ ਉਗਵੈ, ਜੋ ਅੰਦਰ ਹਿਰਦੇ ਵਿੱਚ ਹੋਏਗਾ ਸਤਿਗੁਰੂ ਜੀ ਕਹਿੰਦੇ ਉਹ ਪ੍ਰਗਟ ਹੋ ਜਾਏਗਾ, ਬਿਲਕੁਲ ਬਾਹਰ ਆ ਜਾਏਗਾ। ਕਹਿੰਦੇ ਲੁਕੇਗਾ ਨਹੀਂ, ਮੂੰਹ ਕਾ ਕਹਿਆ ਵਾਓ, ਬੰਦਾ ਅੰਦਰੋਂ ਕੂੜਾ ਹੈ ਲੱਖ ਕੋਸ਼ਿਸ਼ ਕਰੇ ਯਤਨ ਕਰੇ ਗਿਆਨ ਧਿਆਨ ਦੀਆਂ ਗੱਲਾਂ ਕਰਨ ਦੀਆਂ ਦੂਸਰਿਆਂ ਨੂੰ ਚੰਗੇ ਮਾਰਗ 'ਤੇ ਪਾਉਣ ਦੀਆਂ, ਕਹਿੰਦੇ ਜੇ ਅੰਦਰ ਸੱਚ ਨਹੀਂ ਹੈ ਸਿਰਫ ਮੂੰਹ ਦੀ ਹਵਾ ਹੈ, ਇੱਥੋਂ ਹਵਾ ਕੱਢਤੀ ਲੋਕਾਂ ਦੇ ਕੰਨਾਂ 'ਚੋਂ ਉਹ ਹਵਾ ਨਿਕਲ ਜਾਏਗੀ, ਨਾ ਆਪ ਅਸਰ ਹੋਇਆ ਆਪਣੇ ਕੀਤੇ 'ਤੇ ਬੋਲੇ 'ਤੇ ਅਤੇ ਨਾ ਕਿਸੇ ਦੂਸਰੇ 'ਤੇ ਅਸਰ ਪਏਗਾ। ਇਹਨੂੰ ਕਿਹਾ ਵਾਓ ਹਵਾ ਹੈ ਜੀ, ਬੀਜੇ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਓ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕਹਿੰਦੇ ਦੇਖੋ ਦੁਨੀਆਂ ਦੇ ਲੋਕੋਂ ਤੁਹਾਡਾ ਨਿਆਂ ਕਿਹੋ ਜਿਹਾ, ਆਪ ਤਾਂ ਤੁਸੀਂ ਬਿਖ ਦੇ ਬੀਜ ਬੋਂਦੇ ਹੋ ਅਤੇ ਰੱਬ ਕੋਲੋਂ ਆ ਕੇ ਅੰਮ੍ਰਿਤ ਮੰਗਦੇ ਹੋ। ਕਹਿੰਦੇ ਇਹ ਨਿਆਓ ਨਹੀਂ, ਇੱਕ ਤੁਹਾਡਾ ਗਲਤ ਨਿਆਓ ਹੈ। ਜੇ ਅੰਮ੍ਰਿਤ ਬੀਜਾਂਗੇ ਤਾਂ ਅੰਮ੍ਰਿਤ ਦੇ ਹੀ ਫਲ ਮਿਲਣਗੇ, ਜੇ ਬਿਖ ਬੀਜਾਂਗੇ ਤਾਂ ਬਿਖ ਹੀ ਮਿਲੇਗਾ। ਇਹ ਨਿਆਓ, ਇਹ ਸੋਚਣਾ ਬਿਲਕੁਲ ਬੁਰਾ ਕਿ ਦੂਸਰਿਆਂ ਦਾ ਬੁਰਾ ਕਰ ਦਈਏ ਅਤੇ ਸਾਡਾ ਭਲਾ ਹੋਏ। ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਕਦੀ ਨਹੀਂ ਹੈ ਜੀ। ਮਹਿਲਾ ਦੂਜਾ ਨਾਲ ਆਣੇ ਦੋਸਤੀ, ਕਦੇ ਨਾ ਆਵੇ ਰਾਸ, ਜਿਹਾ ਜਾਣੇ ਤੇ ਹੋ ਵਰਤੈ, ਵੇਖੋ ਕੋ ਨਿਰਜਾਸ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ, ਕੂੜ ਕਮਾਣੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਇਆਣਾ ਕਹਿੰਦੇ ਮੂਰਖ, ਇਆਣਾ ਕਹਿੰਦੇ ਛੋਟੀ ਮੱਤ ਵਾਲਾ, ਬਚਪਨੇ ਵਾਲਾ, ਉਹਦੇ ਨਾਲ ਦੋਸਤੀ ਰਾਈ, ਬੇਗਾਨੇ ਵਾਲੀ ਦੋਸਤੀ ਲਾਈ, ਉਹ ਕਦੀ ਸਿਰੇ ਨਹੀਂ ਚੜ੍ਹਦੀ ਜੀ, ਉਹ ਕਦੀ ਫਾਇਦੇ ਲਾਹੇਮੰਦ ਨਹੀਂ ਹੈ। ਜਿਹਾ ਜਾਣੈ ਤਿਹੋ ਵਰਤੈ, ਉਹਦੇ ਅੰਦਰ ਜਿਹੋ ਜਿਹਾ ਬਚਪਨਾ ਹੋਏਗਾ ਉਹੋ ਜਿਹੇ ਬਚਪਨੇ ਰੂਪ 'ਚ ਉਹ ਵਰਤ ਜਾਏਗਾ, ਉਹਦਾ ਵੀ ਕੀ ਕਸੂਰ ਜੀ। ਉਹਦੇ ਅੰਦਰ ਜਿਹੋ ਜਿਹਾ ਹੋਏਗਾ ਉਹਨੇ ਉਹੋ ਜਿਹਾ ਮੂੰਹਾ ਕਹਿਆ ਵਾਓ, ਅੰਦਰੋਂ ਜੋ ਹੋਏਗਾ ਉਹ ਪ੍ਰਗਟ ਹੋ ਜਾਏਗਾ। ਵੇਖੋ ਕਹੋ ਨਿਰਜਾਸ, ਨਿਰਜਾਸ ਕਹਿੰਦੇ ਜਸਟਿਸ, ਇਹ ਬਿਲਕੁਲ ਜਸਟਿਸ ਜਸਟੀਫਾਈਡ ਹੈ ਜੀ, ਆਹੀ ਸੱਚ ਹੈ। ਦੁਨੀਆਂ ਦਾ ਪਰਖਿਆ ਹੋਇਆ ਗੁਰੂ ਸਾਹਿਬਾਨਾਂ ਦਾ ਅਤੇ ਸਿਆਣੇ ਮਹਾਂਪੁਰਖਾਂ ਦਾ ਕਿ ਜੇ ਮਾੜੇ ਦੇ ਨਾਲ ਦੋਸਤੀ ਲਾਵਾਂਗੇ ਤਾਂ ਮਾੜਾ ਹੀ ਹੋਏਗਾ ਜੀ, ਆਹ ਹੈ ਜਸਟਿਸ, ਆਹ ਹੈ ਸੱਚ। ਪਰ ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ, ਜੇ ਕਿਸੇ ਭਾਂਡੇ 'ਚ ਕੋਈ ਚੀਜ਼ ਪਈ ਹੋਈ, ਦੂਜੀ ਚੀਜ਼ ਪਾਉਣ ਲਈ ਪਹਿਲਾਂ ਭਾਂਡੇ 'ਚੋਂ ਉਹ ਚੀਜ਼ ਕੱਢਣੀ ਪੈਂਦੀ ਹੈ। ਜੇ ਅੰਦਰ ਬਿਖ ਪਿਆ ਹੋਇਆ ਨਾ, ਇਹ ਅੰਮ੍ਰਿਤ ਪੈਣ ਤੋਂ ਪਹਿਲਾਂ ਇਸ ਭਾਂਡੇ ਵਿੱਚੋਂ ਬਿਖ ਕੱਢਣਾ ਪਏਗਾ, ਪੁਰਾਣਾ ਜੀਵਨ ਤਿਆਗਣਾ ਪਏਗਾ, ਨਵੇਂ ਦੀ ਆਸ ਰੱਖਣ ਵਾਸਤੇ। ਇਹ ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ, ਭਾਂਡਾ ਅਤਮਲੀਨ ਧੋਤਾ ਹੱਛਾ ਨਾ ਹੋਏ ਸੀ, ਏਤ ਦੁਆਰਾ ਹੋਏ ਸੋਜੀ ਪਾਏ ਸੀ, ਗੁਰਦੁਆਰੇ ਦੇ ਵਿੱਚ ਗੁਰਦੁਆਰਾ ਹੋਏ ਸੋਜੀ ਪਾਈ ਸੀ, ਏਤ ਦੁਆਰਾ ਧੋਏ ਹੱਛਾ ਹੋਈ ਸੀ। ਸਾਹਿਬ ਜੀ ਕਹਿੰਦੇ ਹੈ ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ, ਵਿਕਾਰ ਸੜਨਗੇ ਪਾਸੇ ਹੋਣਗੇ ਤਾਂ ਸਤਿਗੁਰੂ ਜੀ ਦਾ ਨਾਮ ਟਿਕੇਗਾ। ਸਾਹਿਬ ਜੀ ਕਹਿੰਦੇ ਸਾਹਿਬ ਸੇਤੀ ਹੁਕਮ ਨਾ ਚੱਲੇ ਕਹੀ ਬਣੈ ਅਰਦਾਸ, ਜੇ ਗੁਣ ਮੰਗਣੇ ਹੈ ਤਾਂ ਇੱਥੇ ਹਿਕਮਤ ਨਹੀਂ, ਮਰਜ਼ੀਆਂ ਨਹੀਂ ਚੱਲਣਗੀਆਂ, ਇੱਥੇ ਬਚਨ ਨਹੀਂ ਚੱਲਣਗੇ, ਇੱਥੇ ਗਰਭਵਾਦ ਨਹੀਂ ਚੱਲੇਗਾ, ਇੱਥੇ ਸਿਰਫ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਅਰਦਾਸ ਹੀ ਚੱਲੇਗੀ ਜੀ। ਕੂੜ ਕਮਾਉਣਾ ਕੂੜੋ ਹੋਵੇ ਨਾਨਕ ਸਿਫਤ ਵਿਗਾਸ, ਜਿਹੜਾ ਕੂੜ ਨੂੰ ਕਮਾਉਂਦਾ ਉਹ ਕੂੜ ਬਣ ਜਾਂਦਾ, ਪਰ ਜਿਹੜਾ ਸਿਫਤੀ ਦੇ ਵਿੱਚ ਜੁੜ ਜਾਂਦਾ, ਪ੍ਰਭੂ ਦੀ ਸਿਫਤ ਸਲਾਹ ਸਿਮਰਨ ਬੰਦਗੀ 'ਚ ਜੁੜ ਜਾਂਦਾ, ਉਹਦੇ ਅੰਦਰ ਖੇੜਾ ਸੁਖ ਆਨੰਦ ਦਾ ਵਿਗਾਸ ਹੁੰਦਾ ਹੈ ਜੀ। ਮਹਿਲਾ ਦੂਜਾ ਨਾਲ ਆਣੇ ਦੋਸਤੀ, ਵਡਾ ਰੂਸਿਓ ਨੇ ਪਾਣੀ ਅੰਦਰ ਲੀਕ ਜਿਉਂ,
ਤਿਸ ਦਾ ਥਾਉ ਨਾਥੇ। ਇੱਥੇ ਵੀ ਦੋ ਤਰ੍ਹਾਂ ਦੇ ਅਰਥ ਨੇ, ਮਹੱਲਾ ਦੂਜਾ ਨਾਲ ਇਆਣੇ ਦੋਸਤੀ, ਇੱਕ ਇਆਣੇ ਸੌੜੀ ਮਤ ਵਾਲੇ ਨਾਲ ਦੋਸਤੀ ਕਰਨਾ ਅਤੇ ਇੱਕ ਵੱਡੇ ਬੰਦੇ ਦੇ ਨਾਲ, ਕਿਸੇ ਬਹੁਤ ਵੱਡੀ ਉੱਚੀ ਪਦਵੀ ਆ ਬਹੁਤ ਬਾਦਸ਼ਾਹ ਦੇ ਨਾਲ ਦੋਸਤੀ ਪਾਉਣਾ। ਕਹਿੰਦੇ ਇਹ ਇੱਕੋ ਜਿਹਾ ਰੂਪ ਹੈ, ਪਰ ਇੱਥੇ ਵਡਾਰੂ ਦਾ ਅਰਥ ਵਟਾਉਂ ਵੀ ਕੀਤਾ। ਵਡਾਰੂ ਦਾ ਮਤਲਬ ਜਿਹੜਾ ਰਾਹਗੀਰ ਹੁੰਦਾ ਉਹਦੇ ਨਾਲ ਵੀ ਦੋਸਤ, ਵਟਾਉ ਸਿਓ ਜੋ ਲਾਵੈ ਨੇਹ, ਗੁਰੂ ਅਰਜਨ ਸਾਹਿਬ ਮਹਾਰਾਜ ਇਹ ਵੀ ਸੀ। ਪਰ ਇੱਥੇ ਵਡਾਰੂ ਦਾ ਮਤਲਬ ਵੱਡਾ ਹੀ ਹੈ ਕਿ ਕੋਈ ਸਾਡੀ ਹੈਸੀਅਤ ਤੋਂ ਵੱਡਾ ਹੋਏ ਨਾ, ਬਹੁਤ ਵੱਡਾ, ਕੋਈ ਆਮ ਵੱਡਾ ਨਹੀਂ, ਬਹੁਤ ਵੱਡਾ ਹੋਏ, ਉਹਦੇ ਨਾਲ ਜੇ ਨੇਹ ਲਾਇਆ ਜਾਏ, ਦੋਸਤੀ ਲਾਈ ਜਾਏ, ਉਹ ਤਾਂ ਭਾਈ ਇਵੇਂ ਹੈ ਪਾਣੀ ਅੰਦਰ ਲੀਕ ਜਿਉਂ ਤਿਸਦਾ ਥਾਉ ਨਾ ਥੇ। ਵੱਡੇ ਬੰਦੇ ਨੇ ਸਿਰਫ ਆਪਣਾ ਮਕਸਦ ਅਤੇ ਆਪਣਾ ਮਤਲਬ ਵੇਖਣਾ ਹੁੰਦਾ, ਇਹ ਸਾਨੂੰ ਨਹੀਂ ਸਮਝ ਆਉਂਦੀ। ਸਤਿਗੁਰੂ ਜੀ ਕਹਿੰਦੇ ਇਹ ਤਾਂ ਪਾਣੀ ਦੀ ਲਕੀਰ ਹੈ, ਪਾਣੀ ਕੀ ਉਂਗਲ ਲੈ ਕੇ ਪਾਣੀ 'ਚ ਲਕੀਰ ਖਿੱਚਦੇ, ਨਾ ਕੋਈ ਉਹਦਾ ਥਾਂ ਹੈ ਅਤੇ ਨਾ ਥੇ ਹੈ। ਕਹਿੰਦੇ ਇਸ ਤਰ੍ਹਾਂ ਉਸ ਦੋਸਤੀ ਦਾ ਵੀ ਕੋਈ ਥਾਂ ਅਤੇ ਥੇ ਨਹੀਂ ਹੈ ਜੀ। ਮਹਿਲਾ ਦੂਜਾ ਹੋਏ ਆਣਾ ਕਰੇ ਕੰਮ, ਆਣ ਨਾ ਸਕੈ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀਵੇ ਰਾਸ। ਮਹਿਲਾ ਦੂਜਾ ਕੋਈ ਇਆਣਾ ਬੰਦਾ ਹੋਏ ਜਿਹੜਾ ਉਹਦਾ ਕੰਮ ਹੀ ਨਾ ਹੋਏ, ਉਸ ਕੰਮ 'ਚ ਹੱਥ ਪਾ ਲਏ, ਹੋਏ ਇਆਣਾ ਕਰੇ ਕੰਮ ਆਣ ਨਾ ਸਕੈ ਰਾਸ, ਰਾਸ ਭਾਵ ਸਿਰੇ ਕਿਵੇਂ ਚੜੇਗਾ। ਹਾਂ ਜੇ ਮਾੜਾ ਮੋਟਾ ਚੰਗਾ ਕਰ ਵੀ ਲਏ, ਸਤਿਗੁਰੂ ਜੀ ਕਹਿੰਦੇ ਬਾਕੀ ਸਾਰੇ ਦਾ ਬੇੜਾ ਬਿਠਾ ਦੇਗਾ। ਜੇ ਇੱਕ ਅੱਧ ਚੰਗੀ ਕਰੇ ਦੂਜੀ ਭੀ ਵੇ ਰਾਸ, ਵੇ ਰਾਸ ਭਾਵ ਇਹਦੇ ਵਿੱਚੋਂ ਰਸ ਕੋਈ ਫਾਇਦਾ ਨਹੀਂ ਨਿਕਲੇਗਾ, ਸਾਰੇ ਦਾ ਸਾਰਾ ਬਰਬਾਦ ਕਰੇਗਾ ਜੀ। ਪੌੜੀ ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਪਾਏ, ਹੁਰਮਤ ਤਿਸਨੋ ਅਗਲੀ, ਉਹ ਵਜੋਂ ਪੇ ਦੂਣਾ ਖਾਏ, ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ, ਵਜੋਂ ਗਵਾਏ ਅਗਲਾ, ਮੂਹੇ ਮੂੰਹ ਖਾਂ ਪਾਣਾ ਖਾਏ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਪਰ ਹੁਣ ਸਾਡੇ ਮਨ 'ਚ ਇਹ ਖਿਆਲ ਆਏਗਾ ਕਿ ਅਸੀਂ ਕੀ ਫਿਰ ਇਹਦਾ ਕੀ ਮਤਲਬ ਹੋਇਆ ਨਾਲ ਇਆਣੇ ਦੋਸਤੀ, ਇਹ ਕਿਉਂ ਗੁਰੂ ਸਾਹਿਬ ਕਹਿ ਰਿਹਾ? ਫਿਰ ਅਗਲੇ ਸਲੋਕ ਦੇ ਵਿੱਚ ਹੋਏ ਇਆਣਾ ਕਰੇ ਕੰਮ, ਇਹ ਕਿਉਂ ਕਹਿ ਰਿਹਾ ਜੀ? ਆਣ ਨਾ ਸਕੇ, ਇਹ ਕਿਹੜੇ ਕੰਮ ਦਾ ਜ਼ਿਕਰ ਕਰ ਰਿਹਾ? ਇਹਦੇ ਨਾਲ ਕੀ ਮਤਲਬ ਹੈ, ਇਹਦਾ ਕੀ ਸੰਬੰਧ ਹੈ ਜੀ? ਪੌੜੀ ਦੇ ਵਿੱਚ ਸਪਸ਼ਟ ਹੋ ਗਿਆ ਜੀ, ਬਿਲਕੁਲ ਸਪਸ਼ਟ ਹੋ ਗਿਆ। ਪੌੜੀ ਇਹ ਚਾਕਰ ਵਾਸਤੇ ਕੀਤਾ ਗਿਆ। ਜੇ ਅਸੀਂ ਬੰਦਗੀ ਅਤੇ ਮਾਰਗ 'ਤੇ ਤੁਰਨਾ, ਜੇ ਇਆਣੇ ਬਣ ਕੇ ਤੁਰ ਰਹੇ ਹਾਂ ਨਾ, ਲੈ ਜੀ ਕਰੀ ਚੱਲੀਏ ਜੀ, ਕੋਈ ਨਹੀਂ ਹੋ ਜਾਏਗਾ, ਸਤਿਗੁਰੂ ਜੀ ਕਹਿੰਦੇ ਕੁਛ ਵੀ ਚੰਗਾ ਨਹੀਂ ਹੋਏਗਾ ਜੀ, ਭੁਲੇਖਾ ਹੀ ਹੈ ਜੀ। ਇੱਥੇ ਤੁਰਨ ਲਈ ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੇ ਬਸ। ਹੁਣ ਸਪਸ਼ਟ ਹੋ ਜਾਏਗੀ ਗੱਲ ਕਿ ਇਸ ਮਾਰਗ 'ਤੇ ਤੁਰਨ ਲਈ ਇਆਣਾ ਨਹੀਂ, ਇਸ ਮਾਰਗ 'ਤੇ ਤੁਰਨ ਲਈ ਸਿਆਣਾ ਬਣਨਾ ਪਏਗਾ। ਇੱਥੇ ਸਤਿਗੁਰੂ ਜੀ ਤਾਂਹੀਓ ਕਹਿੰਦੇ ਅਕਲੀ ਸਾਹਿਬ ਸੇਵੀ ਹੈ, ਆਪ ਸਿਮਰਨ ਵੀ, ਬੰਦਗੀ ਵੀ, ਸਿਫਤ ਸਲਾਹ ਵੀ ਅਕਲ ਦੇ ਨਾਲ, ਆਹ ਜਿਹੜੀ ਸਤਿਗੁਰੂ ਜੀ ਨੇ ਬਖਸ਼ੀ ਹੈ। ਇਹ ਨਹੀਂ ਕਿ ਉਹ ਵੀ ਕਰੀ ਜਾਏ, ਉਹ ਵੀ ਕਰੀ ਜਾਏ, ਉਹ ਵੀ ਨਾ ਨਾ, ਸਤਿਗੁਰੂ ਜੀ ਕਹਿੰਦੇ ਚਾਕਰ ਲੱਗਾ ਚਾਕਰੀ, ਜੇ ਚੱਲੈ ਖਸਮੈ ਭਾਏ, ਪ੍ਰਭੂ ਦੇ ਹੁਕਮ ਦੇ ਵਿੱਚ, ਪਿਆਰ ਦੇ ਵਿੱਚ। ਹੁਰਮਤ ਤਿਸਨੋ ਅਗਲੀ, ਇਹ ਵੀ ਫਾਰਸੀ ਦਾ ਲਫ਼ਜ਼ ਹੈ ਹੁਰਮਤ, ਕਿ ਆਪਣਾ ਹੀ ਹੁਕਮ, ਆਪਣਾ ਹੀ ਹੁਕਮ ਕੋਈ ਮਾਰਦਾ ਰਹੇ, ਪਰ ਸਤਿਗੁਰੂ ਜੀ ਕਹਿੰਦੇ ਉਹਨੂੰ ਤਾਂ ਧੱਕਾ ਮਿਲੇਗਾ। ਪਰ ਜਿਹੜਾ ਚਾਕਰ ਸਤਿਗੁਰੂ ਜੀ ਦੇ ਚਰਣਾਂ ਦੇ ਵਿੱਚ ਲੱਗ ਗਿਆ ਨਾ, ਹੁਰਮਤ ਕਹਿੰਦੇ ਆ ਉਹਨੂੰ ਤਨਖਾਹ ਵੱਧ ਮਿਲਦੀ ਹੈ, ਫਿਰ ਉਹਨੂੰ ਬਖਸ਼ਿਸ਼ਾਂ ਵੱਧ ਮਿਲਦੀ ਹੈ। ਹੁਰਮਤ ਤਿਸਨੋ ਅਗਲੀ, ਉਹ ਵਜੋ ਭੇ ਦੂਣਾ ਖਾਏ, ਕਹਿੰਦੇ ਉਹਨੂੰ ਵਜੋ ਵੀ, ਉਹਨੂੰ ਧਨ ਵੀ, ਦੌਲਤ ਵੀ, ਬਖਸ਼ਿਸ਼ਾਂ ਵੀ, ਪਿਆਰ ਵੀ, ਸਾਰਾ ਕੁਝ ਵੱਧ ਮਿਲੇਗਾ ਜੇ ਪ੍ਰਭੂ ਦੇ ਭਾਣੇ 'ਚ ਆ ਜਾਏ। ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਗੈਰਤ ਕਹਿੰਦੇ ਪਛਤਾਵਾ, ਜੇ ਬਰਾਬਰੀ ਕਰੇ ਖਸਮ ਦੀ ਫਿਰ ਪਛਤਾਵਾ ਹੀ ਹੈ ਜੀ। ਵਜੋ ਗਵਾਏ ਅਗਲਾ, ਮੋਹੇ ਮੋਹ ਪਾਣਾ ਖਾਏ, ਪਾਣੇ ਦਾ ਮਤਲਬ ਪਤਾ ਲੱਗ ਗਿਆ ਜੀ, ਮੂੰਹ 'ਤੇ ਛਿੱਤਰ ਪੈਂਦੇ, ਦੁੱਖ ਮਿਲਦੇ ਹੈ, ਵਜੋ ਵੀ ਗਵਾ ਲੈਂਦੇ, ਬਖਸ਼ਿਸ਼ਾਂ ਵੀ ਹੱਥੋਂ ਨਿਕਲ ਜਾਂਦੀ ਹੈ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਪ੍ਰਭੂ ਦਾ ਸ਼ੁਕਰਾਨਾ ਕਰੀਏ, ਵਾਹ ਵਾਹ ਆਖੀਏ ਪ੍ਰਭੂ ਨੂੰ, ਸ਼ੁਕਰ ਸ਼ੁਕਰ ਆਖੀਏ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੈ ਅਰਦਾਸ, ਚੱਲੇ ਨਹੀਂ ਚੱਲੈ ਅਰਦਾਸ, ਇੱਥੇ ਕਿਸੇ ਦਾ ਹੁਕਮ ਨਹੀਂ ਚੱਲੇਗਾ। ਇੱਥੇ ਸਤਿਗੁਰੂ ਜੀ ਦੇ ਦਰਬਾਰ 'ਚ ਅਰਦਾਸ, ਅਰਜ਼ਦਾਸ਼,
ਭਾਵ ਅਰਜ਼ ਕਰਨਾ ਹੀ ਕਬੂਲ ਹੈ ਜੀ। ਸਲੋਕ ਮਹਿਲਾ ਦੂਜਾ, ਇਹ ਕਿਨੇ ਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾਕਰ ਮਾਤ ਸਾਹਿਬ ਤੁਠੈ ਜੋ ਮਿਲੈ। ਹਾਂਜੀ, ਅਗਲੀ ਪੌੜੀ ਦੀ ਵਿਚਾਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕਹਿੰਦੇ, ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ, ਬਿਲਕੁਲ ਸੱਚ ਰੂਪ ਚ, ਕਿ ਇੱਥੋਂ ਸਤਿਗੁਰੂ ਜੀ ਤੋਂ ਹੱਥ ਜੋੜ ਕੇ ਅਰਦਾਸਾਂ ਕਰਕੇ ਦਾਤ ਮੰਗ ਲਈ ਜਾਏ, ਸਤਿਗੁਰੂ ਜੀ ਖੁਸ਼ ਹੋ ਕੇ ਦਾਤ ਦੇ ਦੇਣ, ਬਾਹਰ ਜਾ ਕੇ ਰੋਲਾ ਪਾ ਦੇਣਾ, ਇਹ ਤੇ ਮੇਰੀ ਮਿਹਨਤ, ਇਹ ਤੇ ਮੇਰੀ ਸਾਰੀ ਕੋਸ਼ਿਸ਼, ਇਹ ਤੇ ਮੈਂ ਹੀ ਹਾਂ, ਮੇਰੀ ਹੀ ਸਾਰੇ ਯਤਨ ਨਾਲ ਮਿਲਿਆ। ਸਤਿਗੁਰੂ ਜੀ ਕਹਿੰਦੇ ਫਿਰ ਕਾਹਦੀ ਦਾਤ ਹੋਈ ਭਾਈ, ਫਿਰ ਕਾਹਦੀ ਦਾਤ, ਫਿਰ ਤਾਂ ਚਲੋ ਮਾਣੀ ਜਾਓ, ਫਿਰ ਕਰੀ ਜਾਓ ਜੋ ਤੁਹਾਨੂੰ ਚੰਗਾ ਲੱਗਦਾ। ਸਤਿਗੁਰੂ ਜੀ ਕਹਿੰਦੇ ਸਲੋਕ ਮਹੱਲਾ ਦੂਜਾ, ਇਹ ਕਿਨੇ ਹੀ ਤੋਂ ਭਾਵ ਕਿਹੋ ਜੀ ਦਾਤ ਕਿ ਲਈ ਤੇ ਇੱਥੋਂ, ਫਿਰ ਬਾਹਰ ਜਾ ਕੇ ਕਿਹਾ ਆਪਸ 'ਤੇ ਜੋ ਪਾਈ ਹੈ, ਮਿਲੀ ਤਾਂ ਮੇਰੀ ਮਿਹਨਤ ਕਰਕੇ ਹੈ। ਨਾਨਕ ਸਾ ਕਰਮਾਤ, ਕਰਮਾਤ ਦਾ ਮਤਲਬ ਕਰਾਮਾਤ ਰੂਪ 'ਚ, ਇਹਦਾ ਮਤਲਬ ਸਮਝਿਓ ਕਿ ਸਤਿਗੁਰੂ ਜੀ ਦੀ ਬਖਸ਼ਿਸ਼ ਉਹ ਹੈ, ਜਿਹੋ ਜੀ ਦਾਤ ਮੰਗਣ ਵੇਲੇ ਗੁਰੂ ਕਾ ਸਿੱਖ ਇੱਥੇ ਸੀ ਨਾ, ਉਹ ਭਾਵਨਾ ਸੀ, ਦਾਤ ਮਿਲਣ ਤੋਂ ਬਾਅਦ ਵੀ ਉਹ ਜੀ ਰਹੇ, ਇਹ ਕਰਾਮਾਤ ਹੈ, ਇਹ ਬਖਸ਼ਿਸ਼ ਹੈ। ਨਾਨਕ ਸਾ ਕਰਮਾਤ ਸਾਹਿਬ ਤੁੱਠੈ ਜੋ ਮਿਲੈ, ਇੱਥੇ ਤਰੁੱਠਿਆ ਸੀ ਸਾਹਿਬ ਸਾਡੇ 'ਤੇ ਤਾਂ ਦਾਤ ਮਿਲੀ ਸੀ, ਅਤੇ ਬਾਹਰ ਜਾ ਕੇ ਸਾਡੀ ਹੋ ਗਈ। ਸਤਿਗੁਰੂ ਜੀ ਕਹਿੰਦੇ ਫਿਰ ਉਹ ਬਖਸ਼ਿਸ਼ ਨਹੀਂ ਰਹੀ। ਜੇ ਬਾਹਰ ਜਾ ਕੇ ਵੀ ਸਤਿਗੁਰੂ ਜੀ ਇਹ ਤੁਹਾਡੀ ਹੁੰਦੀ ਨਾ, ਫਿਰ ਉਸ ਦਾਤ ਵਿੱਚੋਂ ਜਿਹੜੇ ਫਲ ਲੱਗਣੇ ਸੀ, ਜਿਹੜੀ ਬਖਸ਼ਿਸ਼ਾਂ ਮਿਲਣੀਆਂ ਸੀ, ਜਿਹੜੇ ਆਨੰਦ ਮਿਲਣੇ ਸੀ, ਜਿਹੜੇ ਭਲੇ ਹੋਣੇ ਸੀ, ਜਿਹੜੀ ਆ ਹੁਰਮਤ ਤਿਸ ਨੂੰ ਅਗਲੀ ਹੋਣੀ ਸੀ, ਉਹ ਵਜੋ ਵੀ ਦੂਣਾ ਖਾਏ, ਉਹ ਨਹੀਂ ਰਹੀ ਹੁਣ। ਸਤਿਗੁਰੂ ਜੀ ਕਹਿੰਦੇ ਫਿਰ ਇਹ ਦਾਤ ਨਹੀਂ ਰਹਿੰਦੀ, ਇਹ ਤਾਂ ਸਿਰਫ ਮੈਂ ਮੇਰੀ ਰਹਿੰਦੀ ਹੈ ਜੀ। ਮਹਿਲਾ ਦੂਜਾ, ਇਹ ਕਿਨੇ ਹੀ ਚਾਕਰੀ, ਜਿੱਤ ਪਾਉ ਖਸਮ ਨਾ ਜਾਏ, ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ। 23ਵੀਂ ਪੌੜੀ ਦੇ ਸਫ਼ਰ 'ਚ ਪਹੁੰਚ ਗਏ ਹਾਂ, ਅਤੇ ਇੱਥੇ ਪਹੁੰਚਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸਲੋਕ ਨੇ ਸਾਡੀ ਮਤ ਨੂੰ ਗਿਆਨ ਵੇਦ ਦੇ ਹਥੌੜੇ ਨਾਲ, ਵੇਦ ਹਥਿਆਰ ਦੇ ਨਾਲ ਇੰਨਾ ਕੁ ਘੜ ਦਿੱਤਾ ਹੈ ਕਿ ਸਤਿਗੁਰੂ ਜੀ ਕਹਿੰਦੇ ਕਿ ਹੁਣ ਰੱਬ ਦਾ ਜਿਹੜਾ ਭਾਉ ਪਹਿਲਾਂ ਸੀ ਨਾ, ਹਊਆ ਬਣਿਆ ਹੋਇਆ ਸੀ ਸਾਡੇ ਲਈ ਵਾਹਿਗੁਰੂ ਜੀ ਰੱਬ, ਉਹ ਹਊਆ ਖਤਮ ਹੋ ਗਿਆ, ਉਹ ਡਰ ਖਤਮ ਹੋ ਗਿਆ, ਕਿਉਂਕਿ ਰਾਮ ਕਬੀਰਾ ਏਕ ਪਏ ਹੈ, ਕੋਈ ਨਾ ਸਕੈ ਪਛਾਣ, ਇੱਕ ਰੂਪ ਹੋ ਜਾਣਾ ਜਾ। ਇਹ ਉਹ ਸਲੋਕ ਹੈ। ਮਹੱਲਾ ਦੂਜਾ, ਏਕ ਨੇ ਹੀ ਚਾਕਰੀ, ਜਿੱਤ ਪਾਉ ਖਸਮ ਨਾ ਜਾਏ, ਉਹ ਕਾਹਦੀ ਚਾਕਰੀ, ਉਹ ਕਾਹਦੀ ਆਸ਼ਕੀ ਹੋਈ ਕਿ ਹਜੇ ਵੀ ਰੱਬ ਦਾ ਡਰ ਹੀ ਬੈਠਾ ਹੋਇਆ, ਹਾਏ ਹਾਏ ਇਹ ਨਹੀਂ। ਚਾਕਰੀ ਤਾਂ ਇਹ ਹੈ ਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧਕਾ ਬੋਲਾ ਬਿਰਥਾ ਨਾ ਜਾਏ। ਚਾਕਰੀ ਤਾਂ ਇਹ ਹੈ ਪ੍ਰਭ ਜੀ ਬਸੈ ਸਾਧ ਕੀ ਰਸਨਾ, ਕਿ ਇੱਥੋਂ ਜੋ ਬੋਲਿਆ ਇੱਥੇ ਸੱਚ ਹੈ, ਜਾ ਕਾ ਕਿਹਾ ਦਰਗਹਿ ਚੱਲੈ। ਚਾਕਰੀ ਤਾਂ ਇਹ ਹੈ, ਚਾਕਰੀ ਉਹ ਹੈ ਜਿੱਥੇ ਪ੍ਰਭੂ ਦਾ ਖਸਮ ਦਾ ਡਰ ਬਿਲਕੁਲ ਇੱਕ ਰੂਪ 'ਚ ਉਹ ਨਿਰਮਲ ਹੋ ਜਾਏ, ਉਹ ਭਾਉ ਨਾ ਰਹੇ। ਨਾਨਕ ਸੇਵਕ ਕਾਂਢੀ ਹੈ ਜੇ ਸੇਤੀ ਖਸਮ ਸਮਾਏ। ਸੇਵਕ ਤਾਂ ਉਹ ਮੰਨਿਆ ਜਾਂਦਾ ਜਿਹੜਾ ਖਸਮ ਦੇ ਵਿੱਚ ਸਮਾ ਜਾਂਦਾ ਹੈ ਜੀ। ਪੌੜੀ ਨਾਨਕ ਅੰਤ ਨਾ ਜਾਪਨੀ, ਹਰ ਤਾਕੇ ਪਾਰਾਵਾਰ, ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ, ਇੱਕ ਨਾ ਗਲੀ ਜੰਜੀਰੀਆਂ, ਇੱਕ ਤੁਰੀ ਚੜੈ ਬਿਸਿਆਰ, ਆਪ ਕਰਾਏ ਕਰੇ ਆਪ, ਹਉ ਕੈਸਿਓ ਕਰੀ ਪੁਕਾਰ, ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਪਰ ਇਹਦੇ ਵਿੱਚ ਪੌੜੀ ਦੇ ਵਿੱਚ ਕਮਾਲ ਦੀ ਵਿਚਾਰ ਗੁਰੂ ਨਾਨਕ ਸਾਹਿਬ ਦੇ ਦਿੰਦੇ ਆ, ਕਹਿੰਦੇ ਕੋਈ ਇਹ ਕਿਨੇ ਹੀ ਦਾਤ ਆਪਸ 'ਤੇ ਜੋ ਪਾਈ ਹੈ, ਕੋਈ ਇਸ ਤਰ੍ਹਾਂ ਵੀ ਕਹੀ ਜਾ ਰਿਹਾ ਨਾ, ਮੈਂ ਮੇਰਾ ਮੇਰੇ ਕਰਕੇ ਮਿਲੇ। ਸਤਿਗੁਰੂ ਜੀ ਕਹਿੰਦੇ ਆ ਉਹ ਵੀ ਆਨੰਦ ਮਾਣ ਰਿਹਾ, ਉਹ ਵੀ ਪ੍ਰਭੂ ਦੀ ਰਜ਼ਾ ਦੇ ਵਿੱਚ, ਸਤਿਗੁਰੂ ਜੀ ਉਸ 'ਤੇ ਵੀ ਉਹਨੂੰ ਵੀ ਮਾਫ਼ੀ ਬਖਸ਼ ਰਿਹਾ, ਉਹਨੂੰ ਵੀ ਸਤਿਗੁਰੂ ਜੀ ਖਿਮਾ ਕਰ ਰਿਹਾ, ਚੱਲ ਕੋਈ ਨਹੀਂ ਭਲਿਆ, ਤੈਨੂੰ ਨਹੀਂ ਸਮਝ ਤੇ ਤੂੰ ਆਨੰਦ ਹੀ ਮਾਣ, ਤੇਰੀ ਹੀ ਸਹੀ, ਚਲੋ। ਇਹ ਦੇਖੋ ਕਿੱਡਾ ਕੁ ਵੱਡਾ ਹਿਰਦਾ ਹੈ ਸਤਿਗੁਰੂ ਜੀ ਦਾ, ਜਿਹੜੀ ਇਸ ਗੱਲ ਨੂੰ ਕਿ ਜਿਹੜਾ ਸ਼ੁਕਰਾਨੇ 'ਚ ਹੈ ਅਤੇ ਉਹ ਵੀ ਸਤਿਗੁਰੂ ਜੀ ਦੇ ਆਨੰਦ ਨੂੰ ਮਾਣ ਰਿਹਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੈਲਸ ਨਾ ਕਰੀਏ, ਸੜੀਏ ਨਾ ਕਿ ਉਹ ਐਵੇਂ ਕਿਉਂ, ਉਹ ਐਵੇਂ ਕਿਉਂ, ਉੱਥੇ ਦੇਖੀਏ ਉਹ ਉੱਤੇ ਬਹਿ ਕੇ ਕਿੱਡਾ ਕੁ ਵੱਡਾ ਹਿਰਦਾ ਲੈ ਕੇ ਬੈਠਾ ਉਹ ਪ੍ਰਭੂ,
ਕਿ ਸਾਰਿਆਂ ਨੂੰ ਫਿਰ ਵੀ ਦੇਈ ਜਾ ਰਿਹਾ। ਤਾਂਹੀਓ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਨਨਕੀ ਪ੍ਰਤਪਾਲ ਕਰਿਆ ਨੇ ਤਾਂ ਸੰਤ ਉਬਾਰ ਗਨੀਮਨ ਗਰ ਪਛ ਪਸ਼ੂ ਨਗ ਨਾਦ ਨਰਾਦਿਪ ਸਰਬ ਸਮੇਂ ਸਭ ਕੋ ਪ੍ਰਤਪਾਲ ਹੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰਾ ਦੀਨ ਦਿਆਲ ਦਯਾਨਿਧ ਦੋਖਨ ਦੇਖਤ ਹੈ। ਸਾਡੇ ਪਾਪ ਦੇਖ ਵੀ ਰਿਹਾ, ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਪਰ ਸਾਨੂੰ ਦਾਤਾਂ ਦੇਣ ਤੋਂ ਆਹ ਹੀ ਪੌੜੀ ਦੀ ਵਿਚਾਰ ਹੈ। ਪੌੜੀ ਨਾਨਕ ਅੰਤ ਨਾ ਜਾਪਨੀ ਹਰ ਤਾਕੇ ਪਾਰਾਵਾਰ। ਉਹਦਾ ਅੰਤ ਨਹੀਂ ਹੈ, ਅਸੀਂ ਇੱਥੇ ਬੈਠ ਕੇ ਸੜ ਜਾਂਦੇ ਹਾਂ ਹਾਏ ਇਵੇਂ ਕਿਉਂ ਉਹਨੂੰ, ਪਰ ਉਹਦੇ ਅੰਤ ਨਹੀਂ ਹੈ ਉਹਦੀ ਦਾਤਾਂ ਦਾ, ਉਹ ਪਾਰਾਵਾਰ ਹੈ, ਕੋਈ ਪਰਲਾ ਬੰਨਾ ਨਹੀਂ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਸਾਖਤੀ ਕਹਿੰਦੇ ਆ ਕਿਸੇ ਨੂੰ ਪਿਆਰ ਨਾਲ ਰੱਖ ਲੈਣਾ, ਸਾਖਤੀ ਕਹਿੰਦੇ ਆ ਚੰਗਾ ਕਰ ਲੈਣਾ ਉਹਦੇ ਲਈ। ਕਹਿੰਦੇ ਆਪ ਕਰ ਫਿਰ ਆਪ ਕਰਾਏ ਮਾਰ, ਕਹਿੰਦੇ ਫਿਰ ਉਹਨੂੰ ਮਾਰ ਦੇਣਾ ਉਹਨੂੰ ਭਾਵ। ਵੈਸੇ ਸਾਖਤੀ ਲਫ਼ਜ਼ ਫਾਰਸੀ ਦਾ ਜਿਹੜਾ ਬਣਿਆ ਨਾ ਮੂਰਤੀ ਨੂੰ ਘੜਨ ਵਾਸਤੇ ਇਹ ਲਫ਼ਜ਼ ਬਣਿਆ ਹੋਇਆ ਸਾਖਤੀ, ਕਿ ਇਹ ਜਿਹੜੀਆਂ ਮੂਰਤਾਂ ਬਣਾਉਂਦਾ ਪ੍ਰਭੂ ਆਪ ਹੀ ਪ੍ਰਗਟ ਕਰਨ ਵਾਲਾ ਹੈ ਅਤੇ ਆਪ ਹੀ ਮਾਰਨ ਵਾਲਾ ਹੈ। ਇੱਕ ਨਾ ਗਲੀ ਜੰਜੀਰੀਆਂ, ਇੱਕ ਦੇ ਗਲਾਂ ਦੇ ਵਿੱਚ ਜੰਜੀਰੀਆਂ ਗੁਲਾਮੀਆਂ ਪਾਈਆਂ ਹੋਈਆਂ ਨੇ, ਅਤੇ ਦੂਜਾ ਕੌਣ ਹੈ, ਇੱਕ ਤੁਰੀ ਚੜ੍ਹੈ ਬਿਸਿਆਰ ਅਤੇ ਇੱਕ ਘੋੜਿਆਂ ਦੇ ਉੱਤੇ ਤੁਰੀ, ਤੁਰਿਆਂ ਦੇ ਉੱਤੇ ਬਿਸਿਆਰ, ਬਹੁਤ ਤੇਜ਼ ਬੜੇ ਵੱਡੇ ਵੱਡੇ ਘੋੜਿਆਂ 'ਤੇ ਬੈਠ ਕੇ ਆਨੰਦ ਮਾਣ ਰਹੇ। ਆਪ ਕਰਾਏ ਕਰੇ ਆਪ ਹਾਂ ਕੈਸਿਓਂ ਕਰੀ ਪੁਕਾਰ, ਦੱਸੋ ਮੈਂ ਕਿਹਨੂੰ ਕਹਾਂ, ਤੁਸੀਂ ਕਰਾਈ ਜਾ ਰਹੇ ਹੋ ਅਤੇ ਉਹ ਕਰੀ ਜਾ ਰਿਹਾ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਭਾਈ ਅਸੀਂ ਪਰਵਾਹ ਨਾ ਕਰੀਏ ਮੰਦੇ ਚੰਗੇ ਦਾ, ਸਤਿਗੁਰੂ ਜੀ ਆਪ ਹੀ ਕਰਨ ਵਾਲੇ ਨੇ ਅਤੇ ਆਪ ਹੀ ਸਾਰ ਲੈਣ ਵਾਲੇ ਨੇ, ਆਪ ਹੀ ਦੀਨਾ ਆਪ ਹੀ ਦਾਨਾ ਅਤੇ ਆਪ ਹੀ ਬੀਨਾ ਨੇ। ਉਹ ਆਪ ਹੀ ਜਾਣਦੇ ਨੇ ਕਿ ਕਿਹਦੇ ਪਾਪਾਂ ਦਾ ਘੜਾ ਕਦ ਭਰਨਾ ਅਤੇ ਕਿਹਨੂੰ ਕਿਹੜੀ ਦਾਤ ਦੇਣੀ ਹੈ ਜੀ। ਸਲੋਕ ਮਹਿਲਾ ਪਹਿਲਾ, ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈ ਹੈ ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈਸਵਨ ਇੱਕ ਉੱਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ। ਹੁਣੇ ਵੱਖ ਵੱਖ ਦਾਤਾਂ ਨੇ ਸਤਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਸਲੋਕ ਮਹੱਲਾ ਪਹਿਲਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ, ਅੰਦਰ ਦੁੱਖ ਅਤੇ ਸੁੱਖ ਪਾਪ ਅਤੇ ਪੁੰਨ ਪ੍ਰਭੂ ਜੀ ਨੇ ਪੂਰਨ ਪਾ ਦਿੱਤਾ ਹੈ ਜੀ। ਇੱਕ ਨੇ ਦੁੱਧ ਸਮਾਈ ਹੈ ਇੱਕ ਚੁੱਲ੍ਹਾ ਰਹਿਣ ਚੜੇ, ਇੱਕ ਦੇ ਭਾਂਡੇ ਦੇ ਵਿੱਚ ਦੁੱਧ ਹੈ ਸੁੱਖ ਮਾਣ ਰਿਹਾ ਅਤੇ ਇੱਕ ਚੁੱਲ੍ਹਿਆਂ ਦੇ ਉੱਤੇ ਚੜ੍ਹ ਕੇ ਸੜ ਰਿਹਾ ਦੁੱਖ ਭੋਗ ਰਿਹਾ। ਇੱਕ ਨਿਹਾਲੀ ਪੈ ਸਵਨ, ਨਿਹਾਲੀ ਫਾਰਸੀ ਦਾ ਲਫ਼ਜ਼ ਹੈ ਜੀ, ਤਲਾਈਆਂ ਗਦੇਲੇ, ਇੱਕ ਗਦਿਆਂ ਦੇ ਉੱਤੇ ਸਵਨ ਪੈ ਕੇ ਸੁੱਤੇ ਹੋਏ ਗੋਡੇ ਪਸਾਰ ਆਨੰਦ ਨਾਲ ਐਨ ਜਿਹਨੂੰ ਆਪਾਂ ਕਹਿੰਦੇ ਹਾਂ ਘੋੜੇ ਵੇਚ ਕੇ ਸੋ ਜਾਣਾ। ਇੱਕ ਨਿਹਾਲੀ ਪੈ ਸਵਨ ਅਤੇ ਇੱਕ ਚਾਕਰ ਬਣਿਆ ਹੋਇਆ, ਇੱਕ ਉੱਪਰ ਰਹਿਣ ਖੜੇ ਉਹਨਾਂ ਦੀ ਚਾਕਰੀਆਂ ਕਰ ਰਿਹਾ ਦੇਖ ਰਿਹਾ ਬੰਦਾ। ਸਤਿਗੁਰੂ ਜੀ ਕਹਿੰਦੇ ਤਿਨਹਾਂ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ, ਉਹਨੂੰ ਵੀ ਸਵਾਰ ਰਿਹਾ ਜਿਹੜਾ ਖੜ੍ਹੇ ਹੋ ਕੇ ਵੇਖ ਰਿਹਾ ਅਤੇ ਉਹਦੀ ਵੀ ਸਾਰ ਕਰ ਰਿਹਾ ਜਿਹੜਾ ਸੁੱਤਾ ਪਿਆ, ਇਹ ਆਪ ਹੀ ਨਦਰ ਕਰਨ ਵਾਲਾ ਹੈ ਜੀ। ਮਹਿਲਾ ਦੂਜਾ ਆਪੇ ਸਾਜੇ ਕਰੇ ਆਪ, ਜਾਈ ਪੇ ਰੱਖੇ ਆਪ, ਤਿਸ ਵਿੱਚ ਜੰਤ ਉਪਾਏ ਕਹਿ ਦੇਖੈ ਥਾਪੇ ਉਥਾਪ, ਕਿਸਨੋ ਕਹੀਏ ਨਾਨਕਾ ਸਭ ਕਿਛੇ ਆਪੇ ਆਪ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਮਹੱਲਾ ਦੂਜਾ, ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੈ ਆਪ, ਆਪ ਹੀ ਸਾਜਦਾ ਕਰਦਾ ਵੀ ਆਪ ਹੈ। ਜਾਈ ਦਾ ਭਾਵ ਜੰਮਣਾ ਜਨਮ ਦੇਣਾ, ਜਾਈ ਜਾਇਆ ਜਿਹਨੂੰ ਆਪਾਂ ਕਹਿੰਦੇ ਹਾਂ ਮਾਂ ਜਾਇਆ, ਜਾਈ ਜਨਮ ਦੇਣ ਵਾਲਾ ਵੀ ਆਪ ਹੀ ਹੈ। ਤਿਸ ਵਿੱਚ ਜੰਤ ਉਪਾਏ ਕਹਿ ਦੇਖੈ ਥਾਪ ਉਥਾਪ, ਜਦ ਇਸ ਸ੍ਰਿਸ਼ਟੀ ਨੂੰ ਜਾਇਆ ਪ੍ਰਭੂ ਨੇ, ਇਸ ਸ੍ਰਿਸ਼ਟੀ ਦੇ ਵਿੱਚ ਜੰਤ ਉਪਾਏ ਕੇ ਆਪ ਥਾਪਦਾ ਉਥਾਪਦਾ ਮਾਰਦਾ ਹੈ ਸਾਰ ਰੱਖਦਾ ਹੈ, ਕਿਸਨੋ ਕਹੀਏ ਨਾਨਕਾ ਸਭ ਕਿਛ ਆਪੇ ਆਪ, ਕਿਹਨੂੰ ਕਹਿ ਸਕਦੇ ਹਾਂ, ਪ੍ਰਭੂ ਸਭ ਕੁਛ ਆਪ ਹੀ ਹੈ ਜੀ। ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਭਾਹੇ, ਸਾਈ ਕਾਰ ਕਮਾਵਣੀ ਤੁਰ ਛੋਡੀ ਤਿੰਨੇ ਪਾਏ, ਨਾਨਕ ਇੱਕੀ ਬਾਰੀ ਹੋਰ ਦੂਜੀ ਨਾਹੀਂ ਜਾਏ,
ਸੋ ਕਰੇ ਜਿਤ ਸੈ ਰਜਾਏ, ਸੋ ਕਰੇ ਜਿਤ ਸੈ ਰਜਾਏ। ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਇਹਨੂੰ ਜਾਈ ਪੜ ਦਿੰਦੇ ਹਾਂ ਆਪਾਂ, ਪਰ ਜਾਏ ਹੈ ਜੀ ਧਿਆਨ ਨਾਲ ਇਹਦਾ ਉਚਾਰਨ। ਸਾਹਿਬ ਜੀ ਦੀਆਂ ਵਡਿਆਈਆਂ ਨੂੰ ਕੌਣ ਕਹਿ ਸਕਦਾ, ਕੌਣ ਬਿਆਨ ਕਰ ਸਕਦਾ, ਕਹਿਣਾ ਕਹਿਣ ਨਾ ਜਾਏ, ਨਹੀਂ ਬਿਆਨ ਕੀਤਾ ਜਾ ਸਕਦਾ। ਸੋ ਕਰਤਾ ਉਹ ਕਰਨ ਵਾਲਾ ਹੈ, ਕਾਦਰ ਕੁਦਰਤ ਦਾ ਮਾਰਕ ਹੈ, ਕਰੀਮ ਬਖਸ਼ਿਸ਼ ਦੇਣ ਵਾਲਾ ਹੈ, ਰਹਿਮ ਕਰਨ ਵਾਲਾ ਹੈ, ਸਾਨੂੰ ਦਾਤਾਂ ਦੇਣ ਵਾਲਾ ਹੈ। ਦੇ ਜੀਆਂ ਰਿਜ਼ਕ ਸੰਭਾਹੇ, ਰਿਜ਼ਕ ਦੇ ਕੇ ਅਤੇ ਸੰਭਾਲ ਵੀ ਕਰਦਾ ਹੈ ਸਾਡੀ। ਸਾਈ ਕਾਰ ਕਮਾਵਣੀ, ਸਾਈ ਨਹੀਂ ਪੜਨਾ, ਸਾਈ ਉਹ ਕਾਰ ਕਰੀਏ, ਸਾਈ ਕਾਰ ਕਮਾਵਣੀ ਧੁਰ ਛੋਡੀ ਅਤੇ ਨਹਿ ਪਾਏ। ਕਹਿੰਦੇ ਅਸੀਂ ਤਾਂ ਆਪਣੇ ਯਤਨ ਨਾਲ ਉਹ ਕੰਮ ਕਰਦੇ ਹਾਂ, ਪਰ ਕਈ ਕੰਮ ਸਾਡੇ ਯਤਨ ਦੇ ਵਿੱਚ ਨਹੀਂ ਆ, ਇਹ ਵਾਲਾ ਕੰਮ ਸਾਡੇ ਯਤਨ 'ਚ ਨਹੀਂ ਆ। ਅਸੀਂ ਉਹੀ ਕੰਮ ਕਰਦੇ ਹਾਂ ਜਿਹੜੇ ਸਾਡੇ ਧੁਰ ਕਰਮ ਦੇ ਉੱਤੇ ਲਿਖ ਕੇ ਸਤਿਗੁਰੂ ਜੀ ਨੇ ਸਾਨੂੰ ਘੱਲ ਦਿੱਤਾ ਹੈ। ਆਹ ਸਾਡੇ ਵਾਸਤੇ ਵੀ ਨਹੀਂ ਆ, ਜਪਣਾ ਵੀ ਸਾਡੇ ਵਾਸਤੇ ਨਹੀਂ ਹੈ ਅਤੇ ਪਾਪ ਭੋਗਣੇ ਵੀ ਸਾਡੇ ਵਾਸਤੇ ਨਹੀਂ ਹੈ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ, ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀਂ ਜਾਏ। ਇੱਕੋ ਹੀ ਇੱਕ ਹੈ ਜੀ ਸਾਰੀ ਥਾਵਾਂ 'ਤੇ, ਦੂਜਾ ਨਹੀਂ ਹੈ। ਸੋ ਕਰੇ ਜੇ ਤਿਸੈ ਰਜ਼ਾਏ, ਸੋ ਕਰੇ ਜੇ ਤਿਸੈ ਰਜ਼ਾਏ। ਜਿਸ ਤਰ੍ਹਾਂ ਵਾਹਿਗੁਰੂ ਜੀ ਦੀ ਰਜ਼ਾ ਹੁੰਦੀ ਹੈ ਉਹੀ ਇਸ ਸ੍ਰਿਸ਼ਟੀ 'ਚ ਵਰਤਦਾ ਹੈ ਜੀ। ਆਸਾ ਕੀ ਵਾਰ ਬਾਣੀ ਦੀ ਵਿਚਾਰ ਕਰਦੇ ਹਾਂ, ਬੇਅੰਤ ਬੇਅੰਤ ਭੁੱਲਾਂ ਗਲਤੀਆਂ, ਉਚਾਰਨ ਲੱਗੀਆਂ ਵੀ ਬੇਅੰਤ ਭੁੱਲਾਂ ਗਲਤੀਆਂ, ਸੰਗਤ ਗੁਰੂ ਬਖਸ਼ਣ ਯੋਗ ਹੈ ਜੀ ਬਖਸ਼ ਦੇਣਾ। ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਰਾਜਵਿੰਦਰ ਸਿੰਘ ਜੀ ਦਾ, ਬੜਾ ਠਰੰਮੇ ਅਤੇ ਟਿਕਾ ਦੇ ਨਾਲ ਇਸ ਬਾਣੀ ਦਾ ਉਚਾਰਨ ਆਪ ਸੰਗਤਾਂ ਨਾਲ ਕੀਤਾ ਹੈ ਜੀ। ਸਮੁੱਚੇ ਤੌਰ 'ਤੇ ਮੈਂ ਸ਼ੁਕਰਗੁਜ਼ਾਰ ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ, ਆਪ ਸੰਗਤਾਂ ਦਾ। ਬਹੁਤ ਮਹਿੰਗੀ ਬਾਣੀ ਦੀ ਵਿਚਾਰ ਸਤਿਗੁਰੂ ਜੀ ਨੇ ਕਰਾਈ ਹੈ, ਅੱਗੇ ਹੋਰ ਬਾਣੀਆਂ ਦੀ ਵਿਚਾਰ ਆਪ ਸੰਗਤਾਂ ਦੀ ਬਖਸ਼ਿਸ਼ਾਂ ਚਰਨ ਧੂਰ ਪਾਸੋਂ ਸਤਿਗੁਰੂ ਜੀ ਕਰਾਉਣ, ਕਿਉਂਕਿ ਅੱਗੇ ਹੁਣ ਭਗਤਾਂ ਦੀ ਬਾਣੀ ਆਰੰਭ ਹੋ ਰਹੀ ਹੈ। ਬੜੀ ਕਮਾਲ ਦੀ ਬਾਣੀ ਹੈ ਜੀ, ਬੜੀ ਆਹ ਹੁਣ ਸਾਨੂੰ ਆਉਣ ਵਾਲੇ ਹੁਣ ਇਸ ਬਾਣੀ ਦੇ ਵਿੱਚ ਗਰਾਊਂਡ ਲੈਵਲ ਦੀਆਂ ਚੀਜ਼ਾਂ ਦਾ ਪਤਾ ਲੱਗੇਗਾ ਕਿ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਦਾ ਸਫ਼ਰ ਕੀ ਹੁੰਦਾ, ਕਿ ਇੱਕ ਥੱਲੋਂ ਚੱਕ ਕੇ ਨੀਵੀਆਂ ਜ਼ਾਤਾਂ ਪਾਤਾਂ ਦਾ ਹੋ ਕੇ ਰੂਹਾਨੀਅਤ ਦੀ ਸਿਖਰ 'ਤੇ ਕਿਵੇਂ ਅਪੜਿਆ ਜਾਂਦਾ, ਉਹ ਆਉਣ ਵਾਲੀ ਬਾਣੀਆਂ 'ਚ। ਭੁੱਲਾਂ ਚੁੱਕਾਂ ਦੀ ਖੇਮਾ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ